स्वागत है तुहाडा क्रिएटिव माइंड यूट्यूब चैनल दे उत्ते। ते अज आपां मैट्रिक्स दी नैक्सट एक्सरसाइज करांगे। जिद्दां कि आपां 12th क्लास दा मैथ स्टार्ट कीता सी, मैट्रिक्स दे विच 3.1 आपां कंप्लीट कर ली सी, 3.2 भी कंप्लीट कर ली सी, उस तों बाद 3.3 दे पहले 6 सम सॉल्व कर ले सी जिहड़े ट्रांसपोज़ नाल रिलेटड सी। उस तों बाद जो सिमेट्रिक एंड स्क्यू सिमेट्रिक नाल रिलेटड सम उहनां नूं आपां सॉल्व करांगे। उस तों पहलां जेकर चैनल ते नवें हो तां चैनल नूं कर लो सबसक्राइब ते नाल दी नाल घंटी दे बटन ते वी क्लिक कर दिओ तां कि जदों भी मैं कोई नवीं वीडियो अपलोड करांगा तां तुहानूं उसदा नोटिफिकेशन मिल जावे। तां ज़्यादा टाइम वेस्ट नहीं करदे, आपां वीडियो नूं शुरू करदे हां। तां पहलां जो अपने कोल सिमेट्रिक एंड स्क्यू सिमेट्रिक मैट्रिक्स हुंदी उहदे बारे थोड़ी इनफॉर्मेशन लै लईए, उस तों बाद आपां नैक्सट स्टार्ट करांगे इसदे सम जो भी इस नाल रिलेटड होणगे। तां पहलां आपां सिमेट्रिक मैट्रिक्स दी एग्जाम्पल लईए। देखो मैं तुहानूं तुहाडे सामने इक मैट्रिक्स लैंदा, तुसीं एक मैट्रिक्स देख सकते हो, अंडर रूट 3, 2, 3, 2, -1.5, -1, 3, -1 and 1। देखो अपने को एक मैट्रिक्स आ। हुण ये मैट्रिक्स का जेकर मैं ट्रांसपोज लवा, ठीक है, जे मैट्रिक्स का मैं ट्रांसपोज लवा तो आपां नूं पता ट्रांसपोज दे विच की करदे हुंदे आ, आपां जिहड़े इहदे कॉलम्स हुंदे आ उहनूं रो दे विच कन्वर्ट कर दिंदे आ, तो जिहड़ियां रोज़ हुंदियां उहनूं आपां कॉलम दे विच कन्वर्ट कर देंगे। इहदा मतलब कि जो अपने कोल फस्ट कॉलम आ उहने अपने कोल रो बन जाणा, तां रूट 3, 2 and 3। सिमिलरली अपने कोल जिहड़ा सैकेंड कॉलम आ उहने अपने कोल सैकेंड रो बन जाणा, 2, -1.5 and -1। सिमिलरली अपने कोल जिहड़ा थर्ड कॉलम आ उहने थर्ड रो बन जाणा, तां बन जाणा 3, -1 and 1। हुण जेकर आपां दोनों नूं ध्यान नाल देखिए, अपने कोल जो मैट्रिक्स पहला गिवन सी एंड जो आपां ट्रांसपोज लिया मैट्रिक्स, इन्हां दोनों मैट्रिक्स नूं जेकर आपां ध्यान नाल चैक करिए तां दोनों मैट्रिक्स बिल्कुल सेम होणगीआं, इहदे विच कोई फर्क नहीं आपां नूं नज़र आऊगा। तां इहदा मतलब कि सिमेट्रिक मैट्रिक्स अपने कोल ओह मैट्रिक्स हुंदियां जिहड़ियां मैट्रिक्स दा जेकर आपां ट्रांसपोज वी लईए तां मैट्रिक्स सेम ही आंसर आऊगा जो आंसर उहदा पहला सी, ठीक है। मतलब ट्रांसपोज जो हुंदा मैट्रिक्स दा ओह सेम मैट्रिक्स हो जाए तां ओह अपने कोल सिमेट्रिक मैट्रिक्स होंगी है। तो यह मतलब की है कि जिस मैट्रिक्स का ट्रांसपोज उस मैट्रिक्स के इक्वल आ जाए तो उसनों आप सिमेट्रिक मैट्रिक्स कहेंगे। उस तो बाद अपने को सैकेंड जी आ गई वह आ गई स्क्यू सिमेट्रिक मैट्रिक्स। यदा मतलब स्क्यू सिमेट्रिक मैट्रिक्स फिर की होगी, स्क्यू सिमेट्रिक मैट्रिक्स अपने को मैट्रिक्स होगी जो आप ट्रांसपोज लवेंगे तो अपने को -a- आजगा। कह का मतलब की आ कि जो आप ट्रांसपोज लवेंगे वो जो साइन है चेंज हो जाएंगे, साइन जिते प्लस उत्थे माइनस, जिते माइनस उत्थे प्लस। तो मैं एक एग्जाम्पल नाल तुहानूं समझाउण की कोशिश करांगा। देखो अपने कोल हैगा 0, -e and -f, उस तो बाद अपने कोल e, 0, -g, f, g and o। तो अपने को मैट्रिक्स गिवन आ, जेकर यदा मैं ट्रांसपोज लवान ध्यान ना देखियो कि आऊगा वह ट्रांसपोज, तो आप करते हुए ट्रांसपोज के बाद जो यदा फस्ट कॉलम आने रो बन जाना, मेरे को बन जाना 0, -e and -f। सिमिलरली जोड़ा मेरे को सैकेंड कॉलम आ उन्हें सैकेंड रो बन जाना e, o, 0, g। मेरे को जो थर्ड कॉलम आ उन्हें थर्ड रो बन जाना, एक ही बन जाना f, g and o। तो हुण अपने कोल जो मैट्रिक्स आ दोने, इन्हां दोने मैट्रिक्स नूं जेकर आपां ध्यान नाल देखिए तो इन्हां दोने मैट्रिक्स दे विच अपने कोल एक चीज़ क्लीयर हो जानी कि जिहड़े साइन आ जिहड़े अपने कोल इत्थे एलीमेंट सी उहनां दे साइन चेंज हो गए। देखो इत्थे अपने कोल ई सी, तुसीं इह पोजिशन ते चैक करदे हो अपने कोल माइनस ई आया। सिमिलरली अपने कोल इत्थे एफ सी, तुसीं इह जगह ते चैक कर सकदे -f। अपने कोल इत्थे ई आ, सिमिलरली इत्थे देखो पॉजिटिव विच ई, माइनस ई दी जगह पॉजिटिव विच ई, ठीक है। तो जिन्हें भी अपने को साइन से सारे के सारे चेंज हो गए, ठीक है। इतने अपने को माइनस जी आऊगा, सॉरी अपन लिखने में गलती होगी, इतने अपने को जी आ तो इतने अपने को माइनस जी। सिमिलरली अपने को -f and -g and g। तो जिन्हें भी अपने को एलीमेंट से सारे के सारे एलीमेंट के साइन चेंज हो जाएंगे स्क्यू सिमेट्रिक मैट्रिक्स के। ये आप करते हों मैट्रिक्स के कॉमन माइनस बाहर ले लें हमने, तो वो की है जो अंदर साइन आनू आप चेंज करके लिख दें हमने, तो वह अपने को बन जाना e, f, -e, 0, g, -f, -g and 0। हुण जेकर आप मैट्रिक्स ये कंपेयर करिए सेम मैट्रिक्स बन जानी, तो करके आप लिख दें हमने -a। देखो ये मैट्रिक्स आप माइनस कॉमन बाहर लेके जावे तो साइन चेंज हो जाने,
ਕਿਸੇ ਵੀ ਮੈਟ੍ਰਿਕਸ ਦੇ ਵਿੱਚ ਮਾਈਨਸ ਨੂੰ ਮਲਟੀਪਲਾਈ ਕਰੀਏ ਤਾਂ ਵੀ ਸਾਈਨ ਚੇਂਜ ਹੋ ਜਾਂਦੇ ਆ, ਕਿਸੇ ਵੀ ਮੈਟ੍ਰਿਕਸ ਵਿੱਚੋਂ ਮਾਈਨਸ ਬਾਹਰ ਕੋਮਨ ਲਿਆਈਏ ਤਾਂ ਉਹਨਾਂ ਦੇ ਸਾਈਨ ਚੇਂਜ ਹੋ ਜਾਣਗੇ ਐਲੀਮੈਂਟ ਦੇ। ਜੇਕਰ ਕੋਈ ਪਲੱਸ ਦਾ ਉਹਨੇ ਮਾਈਨਸ ਦਾ ਹੋ ਜਾਣਾ, ਜੇਕਰ ਕੋਈ ਮਾਈਨਸ ਦਾ ਉਹਨੇ ਪਲੱਸ ਦਾ ਹੋ ਜਾਣਾ। ਜੇ ਤੋਂ ਇੱਕ ਚੀਜ਼ ਇਹ ਕਲੀਅਰ ਹੋ ਗਈ ਕਿ ਜੇ ਆਪਾਂ ਕਿਸੇ ਮੈਟ੍ਰਿਕਸ ਦਾ ਟਰਾਂਸਪੋਜ਼ ਲਈਏ, ਜੇਕਰ ਉਹ ਮਾਈਨਸ ਵਿੱਚ ਆ ਜਾਏ ਤਾਂ ਉਹਨੂੰ ਆਪਾਂ ਸਕਿਊ ਸਿਮੈਟ੍ਰਿਕ ਕਵਾਂਗੇ, ਜੇਕਰ ਉਹਦਾ ਟਰਾਂਸਪੋਜ਼ ਲੈਣ ਤੋਂ ਬਾਅਦ ਸੇਮ ਮੈਟ੍ਰਿਕਸ ਬਣ ਜਾਂਦੀ ਤਾਂ ਉਹਨੂੰ ਆਪਾਂ ਸਿਮੈਟ੍ਰਿਕ ਮੈਟ੍ਰਿਕਸ ਕਵਾਂਗੇ। ਤਾਂ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਤੁਹਾਨੂੰ ਕਲੀਅਰ ਹੋਣੀਆਂ ਚਾਹੀਦੀਆਂ ਵਾ ਜੇਕਰ ਆਪਾਂ ਸਮ ਅੱਗੇ ਨੈਕਸਟ ਸੋਲਵ ਕਰਨੇ ਆ। ਉਸ ਤੋਂ ਬਾਅਦ ਨੈਕਸਟ ਜਿਹੜਾ ਆਪਾਂ ਦੇਖਾਂਗੇ ਉਹ ਆਪਣੇ ਕੋਲ ਥਿਊਰਮ ਫਸਟ ਐਂਡ ਸੈਕਿੰਡ ਆ। ਤਾਂ ਇਹ ਦੋ ਥਿਊਰਮਸ ਆਪਣੇ ਕੋਲ, ਇਹਨਾਂ ਥਿਊਰਮਸ ਨੂੰ ਤੁਸੀਂ ਸਿਰਫ ਸਿੰਪਲੀ ਆਪਣੇ ਮਾਇੰਡ ਦੇ ਵਿੱਚ ਰੱਖਣਾ ਕਿ ਇਹਨਾਂ ਦਾ ਕੀ ਮਤਲਬ ਆ। ਦੇਖੋ ਕਹਿੰਦੇ ਇੱਕ ਚੀਜ਼ ਕਲੀਅਰ ਕਰ ਲਓ ਪਹਿਲਾਂ, ਜਿਹੜੀ ਆਪਾਂ ਪ੍ਰੀਵੀਅਸ ਦੇ ਵਿੱਚ ਕਰਕੇ ਆਏ ਹਾਂ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਮੈਟ੍ਰਿਕਸ, ਉਹਦੇ ਵਿੱਚ ਜਿਹੜੀਆਂ ਆਪਣੇ ਕੋਲ ਮੈਟ੍ਰਿਕਸ ਹੋਣਗੀਆਂ ਉਹ ਸਕੁਏਅਰ ਮੈਟ੍ਰਿਕਸ ਹੀ ਹੋਣੀਆਂ ਚਾਹੀਦੀਆਂ, ਠੀਕ ਆ। ਜਿਹੜੀ ਆਪਣੇ ਕੋਲ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਹੁੰਦੀ ਆ ਹਮੇਸ਼ਾ ਸਕੁਏਅਰ ਹੋਊਗੀ। ਜੇਕਰ ਆਪਣੇ ਕੋਲ ਕੋਈ ਮੈਟ੍ਰਿਕਸ ਸਕੁਏਅਰ ਨਹੀਂ ਹੈਗੀ, ਕੋਈ ਰੈਕਟੈਂਗੂਲਰ ਮੈਟ੍ਰਿਕਸ ਗਿਵਨ ਆ, ਤਾਂ ਜੇਕਰ ਤੁਸੀਂ ਉਸਦਾ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਫਾਈਂਡ ਆਊਟ ਕਰਨਾ ਚਾਹੁੰਦੇ ਹੋ ਤਾਂ ਕੋਈ ਫਾਇਦਾ ਨਹੀਂ ਕਰਨ ਦਾ, ਬਿਕੋਜ਼ ਜੇ ਆਪਣੇ ਕੋਲ ਸਕੁਏਅਰ ਮੈਟ੍ਰਿਕਸ ਆ ਉਹੀ ਆਪਣੇ ਕੋਲ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਪੋਸੀਬਲ ਆ। ਇਸ ਤੋਂ ਬਿਨਾਂ ਜੇਕਰ ਰੈਕਟੈਂਗੂਲਰ ਆ, ਕੋਲਮ ਆ, ਜਾਂ ਆਪਣੇ ਕੋਲ ਡਾਇਗਨਲ ਆ, ਠੀਕ ਆ, ਡਾਇਗਨਲ ਦੇ ਵਿੱਚ ਸਕੁਏਅਰ ਹੋਊਗੀ ਪੋਸੀਬਲ ਡੈਫੀਨੇਟਲੀ, ਸੋਰੀ, ਜੇਕਰ ਆਪਣੇ ਕੋਲ ਕੋਲਮ ਆ, ਜੇ ਆਪਣੇ ਕੋਲ ਕੋਈ ਰੋ ਮੈਟ੍ਰਿਕਸ ਆ, ਤਾਂ ਮੈਟ੍ਰਿਕਸ ਨੂੰ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਆਪਾਂ ਨਹੀਂ ਕਹਿ ਸਕਦੇ, ਠੀਕ ਆ। ਹਮੇਸ਼ਾ ਜੋ ਸਕੁਏਅਰ ਮੈਟ੍ਰਿਕਸ ਆ ਉਹੀ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਪੋਸੀਬਲ ਹੋ ਸਕਦੀ ਆ। ਤਾਂ ਉਸ ਤੋਂ ਬਾਅਦ ਨੈਕਸਟ ਆਪਾਂ ਦੇਖਦੇ ਹਾਂ ਥਿਊਰਮਸ ਨੂੰ। ਫੋਰ ਐਨੀ ਸਕੁਏਅਰ ਮੈਟ੍ਰਿਕਸ ਏ ਵਿਦ ਅ ਰੀਅਲ ਨੰਬਰ ਐਂਟਰੀਜ਼, ਏ ਪਲੱਸ ਟਰਾਂਸਪੋਜ ਆਫ ਏ ਇਜ਼ ਅ ਸਿਮੈਟ੍ਰਿਕ ਐਂਡ ਏ ਮਾਈਨਸ ਟਰਾਂਸਪੋਜ ਆਫ ਏ ਇਜ਼ ਅ ਸਕਿਊ ਸਿਮੈਟ੍ਰਿਕ ਮੈਟ੍ਰਿਕਸ। ਦੇਖੋ ਤੁਸੀਂ ਸਿਰਫ ਰਿਜ਼ਲਟ ਯਾਦ ਰੱਖਣੇ ਆ, ਸਿਰਫ ਰਿਜ਼ਲਟ ਯਾਦ ਰੱਖੋ, ਕੁਛ ਇਹਦੇ ਵਿੱਚ ਇਹਨੂੰ ਸੋਲਵ ਕਰਨ ਦੀ ਲੋੜ ਨਹੀਂ। ਰਿਜ਼ਲਟ ਵਿੱਚ ਤੁਹਾਡੇ ਕੋਲ ਸਿਰਫ ਇਹ ਆ ਕਿ ਜੇ ਆਪਣੇ ਕੋਲ ਲੈਟ ਕਰ ਲਓ ਕੋਈ ਏ ਮੈਟ੍ਰਿਕਸ ਆ, ਮੈਂ ਏ ਮੈਟ੍ਰਿਕਸ ਆ ਜਿਹੜਾ, ਮੈਂ ਇਹਨੂੰ ਮੈਟ੍ਰਿਕਸ ਨੂੰ ਕਹਿ ਦਿੰਦਾ ਕਿ ਮੇਰੇ ਕੋਲ ਏ ਇੱਕ ਸਿਮੈਟ੍ਰਿਕ ਮੈਟ੍ਰਿਕਸ ਆ ਜਾਂ ਇੱਕ ਸਕੁਏਅਰ ਮੈਟ੍ਰਿਕਸ ਆ, ਠੀਕ ਆ, ਕੋਈ ਵੀ ਮੈਟ੍ਰਿਕਸ ਹੋ ਸਕਦੀ, ਬਟ ਇਹ ਮੇਰੇ ਕੋਲ ਇੱਕ ਸਕੁਏਅਰ ਮੈਟ੍ਰਿਕਸ ਆ, ਠੀਕ ਆ। ਮੈਨੂੰ ਨਹੀਂ ਪਤਾ ਇਹ ਸਿਮੈਟ੍ਰਿਕ ਆ, ਮੈਨੂੰ ਨਹੀਂ ਪਤਾ ਇਹ ਸਕਿਊ ਸਿਮੈਟ੍ਰਿਕ ਆ ਜਾਂ ਆਪਣੇ ਕੋਲ ਡਾਇਗਨਲ ਆ, ਕੋਈ ਵੀ ਮੈਟ੍ਰਿਕਸ ਹੋ ਸਕਦੀ ਆ, ਬਟ ਇਹਦੇ ਵਿੱਚ ਆਪਣੇ ਕੋਲ ਇੱਕ ਇਹ ਕੰਡੀਸ਼ਨ ਆਉਂਦੀ ਆ ਕਿ ਜੇਕਰ ਆਪਾਂ ਏ ਮੈਟ੍ਰਿਕਸ ਦੇ ਵਿੱਚ ਉਹਦਾ ਟਰਾਂਸਪੋਜ਼ ਐਡ ਕਰ ਦਾਂਗੇ ਤਾਂ ਉਹਨੇ ਸਿਮੈਟ੍ਰਿਕ ਬਣ ਜਾਣਾ ਆਪਣੇ ਆਪ, ਅਤੇ ਜੇਕਰ ਤੁਸੀਂ ਉਹਦੇ ਵਿੱਚੋਂ ਉਹਦਾ ਟਰਾਂਸਪੋਜ਼ ਮਾਈਨਸ ਆਉਣੇ, ਸਕਿਊ ਸਿਮੈਟ੍ਰਿਕ ਬਣ ਜਾਣਾ ਆਪਣੇ ਆਪ ਪੋਸੀਬਲ ਹੈ। ਤਾਂ ਮੈਂ ਕੋਈ ਇਗਜ਼ਾਮਪਲ ਲੈ ਕੇ ਤੁਹਾਨੂੰ ਕਲੀਅਰ ਕਰ ਦਿੰਦਾ। ਦੇਖੋ ਮੇਰੇ ਕੋਲ ਇੱਕ ਮੈਟ੍ਰਿਕਸ ਆ, ਦੇਖੋ ਇਹ ਮੈਟ੍ਰਿਕਸ ਸਿਮੈਟ੍ਰਿਕ ਨਹੀਂ ਕਿ ਨਾ ਹੀ ਸਕਿਊ ਸਿਮੈਟ੍ਰਿਕ ਆ, ਉਹ ਤੋਂ ਕਲੀਅਰ ਦੇਖ ਰਿਹਾ ਆਪਾਂ ਨੂੰ। ਮੈਂ ਇਹਦਾ ਟਰਾਂਸਪੋਜ਼ ਲਊਂਗਾ ਤਾਂ ਮੇਰੇ ਕੋਲ ਬਣ ਜਾਣਾ ਵਨ ਮਾਈਨਸ ਵਨ ਟੂ ਐਂਡ ਥ੍ਰੀ। ਹੁਣ ਦੇਖੋ ਕਹਿਣ ਦਾ ਮਤਲਬ ਉਹਨਾਂ ਦਾ ਇਹ ਆ ਕਿ ਨਾ ਤਾਂ ਇਹ ਸਿਮੈਟ੍ਰਿਕ ਆ ਨਾ ਇਹ ਸਿਮੈਟ੍ਰਿਕ ਆ, ਦੋਨਾਂ ਦੇ ਵਿੱਚੋਂ ਕੋਈ ਸਿਮੈਟ੍ਰਿਕ ਨਹੀਂ ਨਾ ਸਕਿਊ ਸਿਮੈਟ੍ਰਿਕ ਆ, ਠੀਕ ਆ। ਤਾਂ ਬਟ ਜੇਕਰ ਕਹਿੰਦੇ ਤੁਸੀਂ ਇਹਨਾਂ ਦੋਨਾਂ ਨੂੰ ਐਡ ਕਰ ਦੋਗੇ, ਜੇਕਰ ਤੁਸੀਂ ਇਹਨਾਂ ਦੋਨਾਂ ਨੂੰ ਐਡ ਕਰੋਗੇ ਤਾਂ ਉਸ ਤੋਂ ਬਾਅਦ ਜਿਹੜਾ ਆਂਸਰ ਆਊਗਾ ਉਹ ਆਪਣੇ ਕੋਲ ਸਿਮੈਟ੍ਰਿਕ ਮੈਟ੍ਰਿਕਸ ਹੋਊਗੀ। ਤਾਂ ਇਹ ਚੀਜ਼ ਨੂੰ ਆਪਾਂ ਕਲੀਅਰ ਕਰ ਲੈਂਦੇ, ਦੋਨਾਂ ਨੂੰ ਐਡ ਕਰਕੇ ਆਂਸਰ ਚੈੱਕ ਕਰ ਲਾਂਗੇ। ਤਾਂ ਜਦੋਂ ਆਪਾਂ ਇਹਨਾਂ ਨੂੰ ਐਡ ਕਰਾਂਗੇ, ਠੀਕ ਆ, ਤਾਂ ਆਪਣੇ ਕੋਲ ਬਣ ਜਾਣਾ ਟੂ ਵਨ ਵਨ ਐਂਡ ਸਿਕਸ। ਤੁਸੀਂ ਚੈੱਕ ਕਰ ਸਕਦੇ ਹੋ ਜੇਕਰ ਮੈਂ ਇਸ ਚੀਜ਼ ਦਾ ਟਰਾਂਸਪੋਜ਼ ਲਵਾਂ, ਜੇਕਰ ਮੈਂ ਇਹਦਾ ਟਰਾਂਸਪੋਜ਼ ਲਵਾਂ ਤਾਂ ਇਹ ਆਪਣੇ ਕੋਲ ਇੱਕ ਸਿਮੈਟ੍ਰਿਕ ਮੈਟ੍ਰਿਕਸ ਬਣ ਗਈ, ਠੀਕ ਆ। ਤਾਂ ਤੁਸੀਂ ਟਰਾਂਸਪੋਜ਼ ਲੈ ਕੇ ਚੈੱਕ ਕਰ ਸਕਦੇ ਹੋ ਆਪਣੇ ਕੋਲ ਸਿਮੈਟ੍ਰਿਕ ਮੈਟ੍ਰਿਕਸ ਆ। ਸਿਮਿਲਰਲੀ ਆਪਾਂ ਏ ਮਾਈਨਸ ਏ, ਮਤਲਬ ਏ ਮੈਟ੍ਰਿਕਸ ਦੇ ਵਿੱਚੋਂ ਏ ਮਾਈਨਸ ਕਰਾਂਗੇ, ਉਹਦਾ ਟਰਾਂਸਪੋਜ਼ ਮਾਈਨਸ ਕਰਾਂਗੇ ਤਾਂ ਆਪਣੇ ਕੋਲ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਬਣੂਗੀ। ਅਤੇ ਰਿਜ਼ਲਟ ਆ, ਤੁਸੀਂ ਰਿਜ਼ਲਟ ਆਪਣੇ ਮਾਈਂਡ ਵਿੱਚ ਯਾਦ ਰੱਖਣੇ ਆ। ਸਿੰਪਲ ਇਹ ਚੀਜ਼ ਯਾਦ ਰੱਖਣੀ ਹੈ ਕਿ ਜੇਕਰ ਆਪਾਂ ਕਿਸੇ ਸਕੁਏਅਰ ਮੈਟ੍ਰਿਕਸ ਵਿੱਚ ਉਹਦਾ ਟਰਾਂਸਪੋਜ਼ ਐਡ ਕਰ ਦਾਂਗੇ ਤਾਂ ਆਪਣੇ ਕੋਲ ਸਿਮੈਟ੍ਰਿਕ ਮੈਟ੍ਰਿਕਸ ਬਣੂਗੀ। ਜੇਕਰ ਕਿਸੇ ਵੀ ਸਕੁਏਅਰ ਮੈਟ੍ਰਿਕਸ ਦੇ ਵਿੱਚੋਂ ਉਸਦਾ ਜਿਹੜਾ ਟਰਾਂਸਪੋਜ਼ ਉਹ ਮਾਈਨਸ ਕਰ ਦਈਏ ਤਾਂ ਆਪਣੇ ਕੋਲ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਬਣੂਗੀ, ਠੀਕ ਆ। ਨੋਰਮਲ ਜੀ ਗੱਲ ਆ, ਇੱਕ ਨੋਰਮਲ ਜੀ ਗੱਲ ਤੁਸੀਂ ਯਾਦ ਰੱਖਣੀ ਆਪਣੇ ਮਾਈਂਡ ਦੇ ਵਿੱਚ। ਜਿਹੜੀ ਸੈਕਿੰਡ ਥਿਊਰਮ ਉਹ ਫਸਟ ਥਿਊਰਮ ਨਾਲ ਹੀ ਰਿਲੇਟਡ ਆ। ਦੇਖੋ ਹੁਣ ਆਪਾਂ ਨੂੰ ਇਹ ਤਾਂ ਪਤਾ ਲੱਗ ਗਿਆ ਕਿ ਜੇਕਰ ਆਪਾਂ ਕਿਸੇ ਮੈਟ੍ਰਿਕਸ ਦੇ ਵਿੱਚ ਉਸਦਾ ਟਰਾਂਸਪੋਜ਼ ਐਡ ਕਰ ਦਈਏ ਤਾਂ ਸਿਮੈਟ੍ਰਿਕ ਬਣ ਜਾਂਦੀ ਹੈ, ਜੇਕਰ ਉਸਦਾ ਟਰਾਂਸਪੋਜ਼ ਮਾਈਨਸ ਕਰ ਦਈਏ ਤਾਂ ਆਪਣੇ ਕੋਲ ਸਕਿਊ ਸਿਮੈਟ੍ਰਿਕ ਬਣ ਜਾਂਦੀ ਆ। ਤਾਂ ਹੁਣ ਉਹ ਕਹਿੰਦੇ ਐਨੀ ਸਕੁਏਅਰ ਮੈਟ੍ਰਿਕਸ ਕੈਨ ਬੀ ਐਕਸਪ੍ਰੈਸ ਇਨ ਦੀ ਸਮ ਆਫ ਸਿਮੈਟ੍ਰਿਕ ਐਂਡ ਆ ਸਕਿਊ ਸਿਮੈਟ੍ਰਿਕ ਮੈਟ੍ਰਿਕਸ। ਉਹ ਕਹਿੰਦੇ ਵੀ ਕੋਈ ਵੀ ਆਪਣੇ ਕੋਲ ਮੈਟ੍ਰਿਕਸ ਆ ਉਹਨੂੰ ਆਪਾਂ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਦੀ ਫੋਰਮ ਦੇ ਵਿੱਚ ਰੀਪ੍ਰਜੈਂਟ ਕਰ ਸਕਦੇ ਹਾਂ। ਤਾਂ ਮੈਂ ਅਗਰ ਕੋਈ ਵੀ ਮੈਟ੍ਰਿਕਸ ਹੋਵੇ ਤਾਂ ਕਿਵੇਂ ਰੀਪ੍ਰਜੈਂਟ ਕਰ ਸਕਦੇ? ਦੇਖੋ ਫਾਰਮੂਲਾ ਯਾਦ ਕਰ ਲਓ, ਵਨ ਬਾਏ ਟੂ ਲੈ ਕੇ। ਸਭ ਤੋਂ ਪਹਿਲਾਂ ਆਪਣੇ ਕੋਲ ਸਿਮੈਟ੍ਰਿਕ, ਆਪਾਂ ਨੂੰ ਪਤਾ ਕਿ ਜਿਹੜੀ ਮੈਟ੍ਰਿਕਸ ਆ ਉਹਦੇ ਵਿੱਚ ਜੇਕਰ ਉਹਦਾ ਟਰਾਂਸਪੋਜ਼ ਐਡ ਕਰ ਦਾਂਗੇ ਤਾਂ ਉਹ
ਸਿਮੈਟ੍ਰਿਕ ਬਣ ਜਾਣੀ। ਉਸ ਤੋਂ ਬਾਅਦ ਕਿਸੇ ਵੀ ਮੈਟ੍ਰਿਕਸ ਦੇ ਵਿੱਚੋਂ ਉਸਦਾ ਜਿਹੜਾ ਟ੍ਰਾਂਸਪੋਜ਼ ਉਹ ਮਾਈਨਸ ਕਰ ਦਈਏ ਤਾਂ ਆਪਣੇ ਕੋਲ ਸਕਿਊ ਸਿਮੈਟ੍ਰਿਕ ਬਣ ਜਾਣੀ। ਤਾਂ ਆਪਣੇ ਕੋਲ ਇੱਕ ਫਾਰਮੂਲਾ ਹੁੰਦਾ ਜੇਕਰ ਆਪਾਂ ਕਿਸੇ ਮੈਟ੍ਰਿਕਸ ਨੂੰ ਉਸਦੇ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਫਾਰਮ ਦੇ ਵਿੱਚ ਰੀਪ੍ਰਜੈਂਟ ਕਰਨਾ ਹੋਵੇ। ਠੀਕ ਆ, ਤਾਂ ਇਹ ਕਾਹਦੋ ਫਾਰਮੂਲਾ ਹੁੰਦਾ? ਦੇਖੋ ਆਪਾਂ ਇੱਥੇ 1/2 ਲਾਇਆ, ਜੇਕਰ ਆਪਾਂ ਇਹਨੂੰ ਓਪਨ ਕਰ ਲਈਏ ਤਾਂ ਆਪਣੇ ਕੋਲ ਕੀ ਬਣ ਜਾਣਾ, 1/2a ਪਲੱਸ 1/2a ਡੈਸ਼ ਪਲੱਸ 1/2a ਮਾਈਨਸ 1/2a ਡੈਸ਼। ਤਾਂ ਇੱਥੋਂ ਦੇਖਾਂਗੇ ਆਪਣੇ ਕੋਲ ਜਿਹੜਾ ਟ੍ਰਾਂਸਪੋਜ਼ ਉਹਨੇ ਕੈਂਸਲ ਆਊਟ ਹੋ ਜਾਣਾ, ਅਤੇ 1/2a ਐਂਡ 1/2a ਜਿਹੜਾ ਹੁੰਦਾ ਉਹ ਆਪਣੇ ਕੋਲ ਇਹੀ ਹੁੰਦਾ। ਤਾਂ ਆਪਾਂ ਜਦੋਂ ਵੀ ਕਿਸੇ ਮੈਟ੍ਰਿਕਸ ਨੂੰ ਰੀਪ੍ਰਜੈਂਟ ਕਰਨਾ ਇਨ ਦੀ ਫੋਰਮ ਆਫ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ, ਤਾਂ ਆਪਾਂ ਫਾਰਮੂਲਾ ਯਾਦ ਰੱਖਣਾ ਕਿ ਪਹਿਲਾਂ ਉਹਦਾ ਟ੍ਰਾਂਸਪੋਜ਼ ਦੇ ਵਿੱਚ ਐਡ ਕਰ ਦਾਂਗੇ, 1/2 ਨਾਲ ਮਲਟੀਪਲਾਈ ਕਰ ਦਾਂਗੇ ਆਂਸਰ ਨੂੰ, ਟ੍ਰਾਂਸਪੋਜ਼ ਨੂੰ ਮਾਈਨਸ ਕਰ ਦਾਂਗੇ ਮੈਟ੍ਰਿਕਸ ਵਿੱਚੋਂ, ਅਤੇ 1/2 ਨਾਲ ਮਲਟੀਪਲਾਈ ਕਰ ਦਾਂਗੇ। ਜਦੋਂ ਆਪਾਂ ਸਮ ਨੂੰ ਸੋਲੋ ਕਰਾਂਗੇ ਤੁਹਾਨੂੰ ਇਹ ਚੀਜ਼ ਯਾਦ ਆ, ਕਲੀਅਰ ਹੋ ਜਾਵੇਗੀ। ਤੁਸੀਂ ਹਜੇ ਦੇ ਟਾਈਮ ਵਾਸਤੇ ਕੀ ਕਰੋ ਸਰ, ਫਾਰਮੂਲੇ ਨੂੰ ਲਿਖ ਲਓ ਅਤੇ ਤੁਹਾਡਾ ਮਾਈਂਡ ਵਿੱਚ ਇਸ ਨੂੰ ਬਣਾ ਲਓ ਕਿ ਇੱਦਾਂ ਆਪਾਂ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਬਣਾ ਸਕਦੇ ਹਾਂ। ਨੈਕਸਟ ਆਪਣੇ ਕੋਲ ਦੇਖੋ ਸਮ ਦਿੱਤਾ ਹੋਇਆ ਵਾ, 7th ਸਮ ਆ, 7th ਸਮ ਨੂੰ ਸੋਲੋ ਕਰਨ ਵਾਸਤੇ ਆਪਾਂ ਨੂੰ ਕਿਹਾ ਹੋਇਆ। ਤਾਂ ਇਸ ਸਮ ਵਿੱਚ ਹੈ ਕੁਛ ਨਹੀਂ, ਸਿੰਪਲੀ ਉਹਨਾਂ ਨੇ ਆਪਾਂ ਨੂੰ ਇਹੀ ਕਿਹਾ ਹੋਇਆ ਕਿ ਤੁਸੀਂ ਫਾਈਂਡ ਆਊਟ ਕਰੋ ਕਿ ਸਿਮੈਟ੍ਰਿਕ ਮੈਟ੍ਰਿਕਸ ਆ ਔਰ ਸਕਿਊ ਸਿਮੈਟ੍ਰਿਕ ਆ, ਇਹ ਤੁਸੀਂ ਪ੍ਰੂਵ ਕਰਕੇ ਦਿਖਾਓ। ਤਾਂ ਸਿਮੈਟ੍ਰਿਕ ਵਾਸਤੇ ਆਪਣੇ ਕੋਲ ਕੀ ਹੁੰਦਾ, ਆਪਾਂ ਨੂੰ ਮੈਟ੍ਰਿਕਸ ਗਿਵਨ ਆ, ਤਾਂ ਆਪਾਂ ਇਹਦਾ ਟ੍ਰਾਂਸਪੋਜ਼ ਲੈ ਕੇ ਚੈੱਕ ਕਰਦੇ ਹਾਂ। ਜੇਕਰ ਇਸਦਾ ਟ੍ਰਾਂਸਪੋਜ਼ ਸੇਮ ਮੈਟ੍ਰਿਕਸ ਬਣ ਗਈ ਤਾਂ ਇਹਦਾ ਮਤਲਬ ਕਿ ਆਪਣੇ ਕੋਲ ਜਿਹੜੀ ਇਹ ਮੈਟ੍ਰਿਕਸ ਹੈ ਸਿਮੈਟ੍ਰਿਕ ਆ। ਠੀਕ ਆ, ਜੇਕਰ ਸੇਮ ਨਹੀਂ ਬਣਦਾ ਤਾਂ ਆਪਣੇ ਕੋਲ ਇਹ ਸਿਮੈਟ੍ਰਿਕ ਨਹੀਂ ਗੀ। ਠੀਕ ਆ, ਤਾਂ ਆਪਾਂ ਕਲੀਅਰ ਸਿਰਫ ਇਹੀ ਕਰਨਾ ਕਿ ਜੇਕਰ ਸੇਮ ਬਣ ਗਈ ਤਾਂ ਸਿਮੈਟ੍ਰਿਕ ਆ, ਨਹੀਂ ਤਾਂ ਨਹੀਂ। ਤਾਂ ਸਿਮਿਲਰਲੀ ਆਪਾਂ ਕੀ ਕਰਾਂਗੇ, ਆਪਣੇ ਕੋਲ ਫਸਟ ਕੋਲਮ ਆ ਉਹਨੂੰ ਫਸਟ ਰੋ ਬਣਾ ਦਾਂਗੇ, ਸਿਮਿਲਰਲੀ ਸੈਕਿੰਡ ਕੋਲਮ ਆ ਤਾਂ ਇਹਨੂੰ ਸੈਕਿੰਡ ਰੋ ਬਣਾ ਦਾਂਗੇ, ਥਰਡ ਕੋਲਮ ਆ ਜਿਹੜਾ ਆਪਣੇ ਕੋਲ ਉਹਨੂੰ ਥਰਡ ਰੋ ਬਣਾ ਦਾਂਗੇ। ਤਾਂ ਹੁਣ ਜੇਕਰ ਤੁਸੀਂ ਚੈੱਕ ਕਰੋ, ਦੋਨਾਂ ਮੈਟ੍ਰਿਕਸ ਨੂੰ ਚੈੱਕ ਕਰੋ, ਤਾਂ ਆਪਣੇ ਕੋਲ ਜਿਹੜੀਆਂ ਦੋਨੇ ਮੈਟ੍ਰਿਕਸ ਆ ਉਹ ਬਿਲਕੁਲ ਸੇਮ ਆ। ਦੋਨੇ ਮੈਟ੍ਰਿਕਸ ਦੇ ਹਰ ਇੱਕ ਐਲੀਮੈਂਟ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸੇਮ ਆ। ਇਟ ਮੀਨਸ ਕਿ ਆਪਣੇ ਕੋਲ ਇੱਕ ਸਿਮੈਟ੍ਰਿਕ ਮੈਟ੍ਰਿਕਸ ਆ। ਸਿਮਿਲਰਲੀ ਤੁਸੀਂ ਆਪਣੇ ਕੋਲ ਸੈਕਿੰਡ ਮੈਟ੍ਰਿਕਸ ਗਿਵਨ ਆ, ਸੈਕਿੰਡ ਮੈਟ੍ਰਿਕਸ ਦਾ ਵੀ ਟ੍ਰਾਂਸਪੋਜ਼ ਜਦੋਂ ਆਪਾਂ ਲਵਾਂਗੇ ਤਾਂ ਉਹਦੇ ਵਿੱਚ ਜਿਹੜੇ ਐਲੀਮੈਂਟ ਉਹਨਾਂ ਦੇ ਸਾਈਨ ਚੇਂਜ ਹੋ ਜਾਣਗੇ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਸੀ। ਦੇਖੋ ਜੇਕਰ ਮੈਂ ਇਸਦਾ ਟ੍ਰਾਂਸਪੋਜ਼ ਲਵਾਂ ਤਾਂ ਮੇਰੇ ਕੋਲ ਆਹ ਜੋ ਫਸਟ ਰੋ ਆ ਉਹਨੇ ਕੋਲਮ ਬਣ ਜਾਣਾ। ਤੁਸੀਂ ਰੋ ਨੂੰ ਕੋਲਮ ਚੇਂਜ ਕਰ ਦਿਉ ਜਾਂ ਕੋਲਮ ਨੂੰ ਰੋ 'ਚ ਚੇਂਜ ਕਰ ਦਿਉ, ਤੁਹਾਡੀ ਆਪਦੀ ਵਿਸ਼ ਹੁੰਦੀ ਆ। ਅਤੇ ਮੇਰੇ ਕੋਲ ਬਣ ਜਾਣਾ 0, 1 ਐਂਡ -1। ਸਿਮਿਲਰਲੀ ਸੈਕਿੰਡ ਰੋ ਨੂੰ ਚੇਂਜ ਕਰਾਂਗੇ, -1, 0 ਐਂਡ 1, ਐਂਡ ਥਰਡ ਰੋ ਨੂੰ ਚੇਂਜ ਕਰਾਂਗੇ ਤਾਂ 1, -1 ਐਂਡ 0। ਤਾਂ ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਜਿੱਥੇ ਜਿੱਥੇ ਆਪਣੇ ਕੋਲ ਮਾਈਨਸ ਸੀ ਉੱਥੇ ਪਲੱਸ ਆ ਗਿਆ, ਜਿੱਥੇ ਜਿੱਥੇ ਆਪਣੇ ਕੋਲ ਪਲੱਸ ਸੀ ਉੱਥੇ ਆਪਣੇ ਕੋਲ ਮਾਈਨਸ ਆ ਗਿਆ। ਤਾਂ ਜੇਕਰ ਐਲੀਮੈਂਟ ਦੇ ਸਾਰੇ ਜਿਹੜੇ ਸਾਈਨ ਉਹ ਚੇਂਜ ਹੋ ਜਾਂਦੇ ਤਾਂ ਸਕਿਊ ਸਿਮੈਟ੍ਰਿਕ ਆ। ਜੇਕਰ ਬਿਲਕੁਲ ਐਜ਼ ਇਟ ਇਜ਼ ਮੈਟ੍ਰਿਕਸ ਬਣ ਜਾਂਦੀ ਹੈ ਜਿਹੜੀ ਮੈਟ੍ਰਿਕਸ ਨੂੰ ਆਪਾਂ ਸੋਲੋ ਕੀਤਾ ਸੀ, ਤਾਂ ਉਹ ਆਪਣੇ ਕੋਲ ਸਿਮੈਟ੍ਰਿਕ ਮੈਟ੍ਰਿਕਸ ਆ। ਸਿਮਿਲਰਲੀ ਨੈਕਸਟ ਆਪਾਂ ਦੇਖਦੇ ਹਾਂ, ਨੈਕਸਟ ਸਮ ਦੇ ਵਿੱਚ ਆਪਣੇ ਕੋਲ ਇਹ ਗਿਵਨ ਆ, ਆਪਾਂ ਨੂੰ ਇੱਕ ਇਹ ਮੈਟ੍ਰਿਕਸ ਦਿੱਤੀ ਉਹਨਾਂ ਨੇ 5 ਐਂਡ 7। ਵੈਰੀਫਾਈ ਕਰੋ ਕਿ ਏ ਪਲੱਸ ਏ ਆਪਣੇ ਕੋਲ ਸਿਮੈਟ੍ਰਿਕ ਮੈਟ੍ਰਿਕਸ ਆ ਅਤੇ ਐਂਡ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਆ। ਦੇਖੋ ਪਹਿਲਾਂ ਹੀ ਮੈਂ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਲੈ ਕੇ ਸੋਲਵ ਕੀਤਾ ਸੀ, ਤਾਂ ਉੱਥੋਂ ਵੀ ਆਪਾਂ ਨੂੰ ਕਲੀਅਰ ਹੋ ਗਿਆ ਸੀ ਕਿ ਆਪਣੇ ਕੋਲ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਆ। ਬਟ ਆਪਾਂ ਫਿਰ ਵੀ ਦੇਖ ਲਾਂਗੇ, ਸਭ ਤੋਂ ਪਹਿਲਾਂ ਆਪਾਂ ਇਹਦਾ ਟ੍ਰਾਂਸਪੋਜ਼ ਲਿਖ ਲੈਂਦੇ ਹਾਂ। ਉਹ ਆਪਣੇ ਕੋਲ ਕੀ ਬਣ ਜਾਣਾ, 1, 5, 6 ਐਂਡ 7। ਤਾਂ ਸਭ ਤੋਂ ਪਹਿਲਾਂ ਆਪਾਂ ਐਡ ਕਰ ਲੈਂਦੇ ਹਾਂ, ਏ ਦੇ ਵਿੱਚ ਇਹਦਾ ਟ੍ਰਾਂਸਪੋਜ਼ ਐਡ ਕਰ ਦਾਂਗੇ, ਉਹ ਆਪਣੇ ਕੋਲ ਬਣ ਜਾਣਾ 1, 6, 5 ਐਂਡ 7 ਪਲੱਸ 1, 5, 6 ਐਂਡ 7। ਤਾਂ ਇਹਨੂੰ ਐਡ ਕਰ ਲਓ, ਇਹ ਬਣ ਜਾਣਾ ਆਪਣੇ ਕੋਲ 2, 11, 11 ਐਂਡ 40। ਹੁਣ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਆਪਣੇ ਕੋਲ ਜਿਹੜੀ ਮੈਟ੍ਰਿਕਸ ਆ ਇਹ ਆਪਣੇ ਕੋਲ ਸਿਮੈਟ੍ਰਿਕ ਮੈਟ੍ਰਿਕਸ ਬਣ ਗਈ। ਪਤਾ ਕਲੀਅਰ ਕਿੱਥੋਂ ਹੋ ਰਿਹਾ? ਦੇਖੋ ਇਹਦੇ ਡਾਇਗਨਲ ਜਿਹੜਾ ਆਪਣੇ ਕੋਲ, ਜੇਕਰ ਆਪਣੇ ਕੋਲ ਸਿਰਫ 4 ਐਲੀਮੈਂਟ ਆ ਤਾਂ ਉਹਦੇ ਵਿੱਚ ਆਪਣੇ ਕੋਲ ਜਿਹੜੇ ਡਾਇਗਨਲ ਦੋਨੇ ਸੇਮ ਆ, ਕਿਉਂਕਿ ਇਹਨਾਂ ਦੋਨਾਂ ਦੀ ਪੋਜੀਸ਼ਨ ਹੀ ਚੇਂਜ ਹੋਣੀ ਆ, ਬਾਕੀ 2 ਐਂਡ 14 ਦੀ ਪੋਜੀਸ਼ਨ ਚੇਂਜ ਹੀ ਨਹੀਂ ਹੋਣੀ। ਤਾਂ ਜੇਕਰ ਤੁਸੀਂ ਇਸਦਾ ਟ੍ਰਾਂਸਪੋਜ਼ ਲੈ ਕੇ ਵੀ ਦੇਖੋਗੇ ਜੋ ਆਪਣੇ ਕੋਲ ਆਂਸਰ ਆਇਆ, ਲੈਟ ਕਰ ਲਓ ਕਿ ਇਹਨੂੰ ਮੈਂ ਪੀ ਲੈਟ ਕਰ ਲੈਂਦਾ, ਇਹਨੂੰ ਮੈਂ ਪੀ ਜੇਕਰ ਲੈਟ ਕਰਾਂ ਤਾਂ ਇਹਦਾ ਮਤਲਬ ਕਿ ਪੀ ਮੈਟ੍ਰਿਕਸ ਮੇਰੇ ਕੋਲ ਬਣ ਗਈ 2, 11, 11 ਐਂਡ 14। ਹੁਣ ਜੇਕਰ ਮੈਂ ਪੀ ਦਾ ਟ੍ਰਾਂਸਪੋਜ਼ ਲੈ ਕੇ ਦੇਖਾਂ, ਪੀ ਦਾ ਟ੍ਰਾਂਸਪੋਜ਼ ਲਵਾਂ, ਤਾਂ ਆਪਾਂ ਨੂੰ ਪਤਾ ਜਿਹੜਾ ਮੇਰੇ ਕੋਲ ਫਸਟ ਰੋ ਆ ਇਹਨੂੰ ਫਸਟ ਕੋਲਮ ਬਣ ਜਾਣਾ, ਤਾਂ ਉਹ ਬਣ ਜਾਣਾ ਮੇਰੇ ਕੋਲ 2, 11। ਸਿਮਿਲਰਲੀ ਮੇਰੇ ਕੋਲ ਜੋ ਸੈਕਿੰਡ ਰੋ ਆ ਉਹਨੇ ਸੈਕਿੰਡ ਕੋਲਮ ਬਣ ਜਾਣਾ, ਤਾਂ ਉਹ ਮੇਰੇ ਕੋਲ ਬਣ ਜਾਣਾ 11 ਐਂਡ 14।
देख सकते हो तुम पी की वैल्यू एंड पी डैश की वैल्यू दोनों की सेम आई है, इट मीनस कि अपने को ए प्लस ए का ट्रांसपोज आ जोड़ा वो एक सिमेट्रिक मैट्रिक्स आ। सिमिलरली आप सैकेंड चीज़ भी वेरीफाई कर देंगे, उन्होंने मैं क्यू लट कर लेना, क्यू मैट्रिक्स वो मेरे को होगा ए माइनस ए डैश, ए मैट्रिक्स मेरे को हैगी 1, 6, 5 एंड 7। सिमिलरली मैं ए ट्रांसपोज की जी वैल्यू पुट कर दूंगा। देखो ये तो माइनस करांगे आप सिंपली, जां तां पहला इहदा एडिटिव इनवर्स लै लो, मैं एडिटिव इनवर्स लै लैना क्योंकि आप जिहड़े सम कीते आ पहला एडिटिव इनवर्स लै, तुसीं इत्थे प्लस लिख दोगे तो अपने को बन जाना -1, -5, -6 एंड -7। उस तो बाद तुसीं सोलो करोगे, 1 दे विच्चों 1 माइनस कीता अपने को बन जाना 0, उस तो बाद अपने को -1, 1 एंड 0। देखो अपने को जी क्यू मैट्रिक्स आ गई, मैट्रिक्स अपने को 0, 1, -1 एंड 0। हुण मैं चेक करूँगा मैं की करदा, सॉरी मेरे को क्यू मैट्रिक्स का ट्रांसपोज नहीं लिया, हुण मैं ट्रांसपोज लूँगा तो फिर की होगा कि कॉलम ने रो में चेंज हो जाना, रो ने कॉलम में चेंज हो जाना, तो मेरे को जो रो आने कॉलम बन जाना एंड सैकेंड मेरे को बन जाना 1, 0। तुसी चेक कर सकते हो देखो जिथे मेरे को माइनस सी उत्थे अपने को प्लस में वैल्यू आ गई, जिथे अपने को प्लस सी उत्थे अपने को माइनस में वैल्यू आ गई। तो मैं तो जेकर माइनस कॉमन लाऊंगा तो मेरे को बन जाना 0, 1, -1 एंड 0। आ जी मैट्रिक्स आ मेरे को सेम क्यू के नाल दी बन गई, तो मैं इतने क्यू लिख सकता इसकी जगह पर क्योंकि मैट्रिक्स नूं रीप्रजेंट ही करना, इट मीनस कि जी मेरे को क्यू आ वो माइनस क्यू के इक्वल आ गई, क्यू डैश जो मेरे को माइनस क्यू के इक्वल आ गई, तो यह अपने को क्यू सिमेट्रिक मैट्रिक्स बन गई। तो जो मैट्रिक्स नूं आपां नूं पता वा कि जो आप किसी मैट्रिक्स नूं ट्रांसपोज लईए तो सेम मैट्रिक्स बन जाए, जिस नूं आपां जिसका ट्रांसपोज लिया सी तां अपने कोल सिमेट्रिक मैट्रिक्स हुंदी आ, एंड जेकर उसका ट्रांसपोज लैन तो बाद एलीमेंट के जिहड़े साइन उह चेंज हो जांदे सारयां दे तां अपने कोल स्क्यू सिमेट्रिक बन जांदी आ। तां इह अपने कोल सिमेट्रिक एंड स्क्यू सिमेट्रिक दी आपां दोने जो वेरीफाई करने आ सी दोनों नूं करता। इस तो बाद नाइनथ सम अपने को, नाइनथ में उन्होंने अपने को एक मैट्रिक्स ए दी हुई है, तो उन्होंने अपन फाइंड आउट करने वास्ते क्या वा 1/2 ए का ट्रांसपोज ऐड करना, फिर 1/2 ए एंड ए का ट्रांसपोज माइनस करना। तो पहले आप ए मैट्रिक्स लिख लें, वो हैगी अपने को 0, -a, -b, a₀ एंड -c, b₀। सिमिलरली मैं यदा ट्रांसपोज लैके भी ना लिख लूँगा ता कि मैं लिखने में प्रॉब्लम ना आए, तो 0a₀, -a₀c, -b -c एंड 0। तो पहला उन्होंने फाइंड आउट करने वास्ते मैंने कहा कि 1/2 a+a का ट्रांसपोज फाइंड आउट करो, ठीक है ये फाइंड आउट कर लेने आप। तो 1/2 मैं फाइंड आउट कर लूँगा, 1/2 आ जोड़ा इनू बाद मल्टीप्लाई कर देंगे, पहले आप ए एंड ए प्लस दोनों ऐड कर लेने, ठीक है। तो इन दोनों ऐड करने वास्ते मैं दोने मैट्रिक्स लिख लूँगा, पहला मैं ए मैट्रिक्स लिख लेना, वो मेरे को 0 -a -b, a₀ -c, b₀ प्लस 0a₀b -a₀c -b -c एंड 0। तो 1/2 एज इट इज़ आजूगा, मैट्रिक्स नूं मैं सोलो कर लेना। देखो 0 दे विच 0 ऐड करांगे अपने कोल 0 बन जाना, a-a₀ b-b₀। सिमिलरली a-a₀ 0 0 0, बाकी की भी कैलकुलेशन आप करांगे तो अपने को सारे एलीमेंट आ जाने 0। इट मीनस कि अपने को जी मैट्रिक्स आजूगी वो एक नल मैट्रिक्स आजूगी, एक 0 मैट्रिक्स आजूगी, ठीक है। फर्स्ट नू मैं वेरीफाई करता, सैकेंड नू सिमिलरली मैं वेरीफाई करूँगा, सॉरी कैलकुलेट करूँगा, तो अपने को 1/2 a-a₀। तो 1/2 एज इट इज़ बाहर लिख लेंगे, ब्रैकेट पा देंगे, उस तो बाद जो अपने को मैट्रिक्स ए आ मैं उसकी वैल्यू लिख लेना 0 -a -b a₀ -c b₀। माइनस का साइन क्योंकि इतने आप माइनस करना 0 a b
माइनस ए जीरो सी माइनस बी माइनस सी जीरो। तो ये देखो आप वैल्यूज लिख लेंगे। उस तो बाद आप करेंगे जी अपने को सैकेंड दे डैश आ जी अपने को मतलब ए का ट्रांसपोज आ वो एडिटर वन वास्त ले लेंगे ठीक है ताकि अपने को जी कैलकुलेशन थोड़ी होर आसान हो जाए। तो आप लिख लेंगे वन बाय टू फर्स्ट जी मैट्रिक्स आ एज इट इज़ लिखा ए जीरो सी माइनस सी सॉरी बी सी जीरो एडिटिव इनवर्स लिखेंगे तो साइन चेंज हो जाएंगे जीरो माइनस ए माइनस बी ए जीरो माइनस सी बी सी जीरो। तो यह तो जेकर आप चेक करिए ध्यान दे नाल जब मैट्रिक्स अपने को दोनों मैट्रिक्स बिल्कुल सेम मैट्रिक्स बन गई बिल्कुल सेम मैट्रिक्स। तो जेकर ये दोनों बिल्कुल सेम मैट्रिक्स आ यदा मतलब कि जेकर आप इन दोनों ऐड भी करेंगे ऐड करने तो बाद जो अपने को आंसर आऊगा वो सारे डबल डबल एलीमेंट हो जाएंगे मतलब जिथे ए होगी उत्थे टू ए हो जाना जिथे बी होगी उत्थे टू बी हो जाना जिथे सी होगी उत्थे अपने को टू सी हो जाना सिमिलरली मतलब डबल डबल एलीमेंट बन जाएंगे ठीक है क्योंकि अपने को दोनों जिहड़ियां मैट्रिक्स आ बिल्कुल सेम आ जिथे जीरो एलीमेंट होगा क्योंकि जीरो बाय जीरो ऐड करना तो जीरो ही आऊगा तो उत्थे सिर्फ जीरो रहेगी। तो दो आपां नूं ऐड करने जां तां फिर तुसीं ऐड कर दो जां फिर आपां इनू टू भी अगे लिख सकते हैं टू अगे लिख के आप पूरी की पूरी मैट्रिक्स लिख दिए ठीक है जिमें अगे आप टू लिख दिए टू लिखने तो बाद मैट्रिक्स सारी की सारी लिख दिए तो अगे अपने को वन बाय टू कैंसल आउट हो जाएगा। जो थोड़ा ये चीज़ क्लीयर होंगी तो इदा भी कर सकते हो जेकर नहीं होंगी तो सिंपली ऐड जो भी एलीमेंट उन्होंने ऐड कर दो देखो जीरो बाय जीरो ऐड करेंगे जीरो इतने अपने को बन जाना टू ए टू बी माइनस टू ए जीरो टू सी माइनस टू बी माइनस टू सी एंड जीरो। उस तो बाद स्केलर मल्टीप्लीकेशन आप फस्ट चैप्टर सॉरी फस्ट एक्सरसाइज देख के आए थे वन बाय टू ना सारे डिवाइड करा सॉरी मल्टीप्लाई करा तो टू ना डिवाइड हो जाए जीरो टू ना डिवाइड करा जीरो टू ए टू ना डिवाइड करा तो ए सिमिलरली बी सारे टू ना डिवाइड करा तो जिन्हों अपने को टू आ वो कैंसल आउट हो जाए तो सिंपली अपने को ए बी सी रह जाना तो अपने को आंसर आ जाएगा। देखो वन बाय टू ए प्लस ए डैश में सोल्व आउट कर लिया अपना नल मैट्रिक्स आई उस तो बाद वन बाय टू ए माइनस ए ट्रांसपोज में सोल्व कर लिया उसका भी आप आंसर इतने फाइंड आउट कर लिया। उस तो बाद सिमिलरली आप नैक्सट टाइम देखा एक्सप्रैस द फॉलोविंग मैट्रिक्स एज अ सम ऑफ सिमिट्रिक एंड अ स्क्यू सिमिट्रिक मैट्रिक्स। देखो ये मैं भी एक सम करा बाकी जो तीन सम हो अपने आप सोल्व करने हैं तो कोई एक सम सोल्व कर दिना मैं आप सैकेंड सम देखते हैं सैकेंड सम के अपने को एक वैल्यू देखो अपने को इतने थ्री बाय थ्री मैट्रिक्स आता थोड़ी मैट्रिक्स भी वड्डी हो जूगी माइनस टू एंड टू माइनस टू थ्री एंड माइनस वन टू माइनस वन एंड थ्री। देखो अपने को इतने मैट्रिक्स ए लैट कर लेंगे आप देखो हमने आप पिछे पढ़ के आए थे जो मैं थ्यूरम्स पढ़ा रहा है मैं दो थ्यूरम तुम्हें दसिया से मैं दोनों थ्यूरम तुम्हें कहा कि जी सैकेंड थ्यूरम आगे यूज़ आऊगा तो आपू अगे देखा तो अगर तुम चीज़ क्लीयर हो जाऊगी जो आप थ्यूरम के अगे यूज़ करा तो वह चीज़ आप हम यूज़ करके तुम दसूँगा आप किमें देखना उन्होंने किमें आप सॉल्व करा। देखो उन्होंने आपको कोई मैट्रिक्स देती तो वह कहते हैं सिमेट्रिक एंड स्क्यू सिमेट्रिक की फॉर्म च लिखो तो जे मैं इन मैट्रिक्स में ए लैट कर ला तो जोड़ा ट्रांसपोज होगा वह मेरे को आजगा माइनस सिक्स माइनस टू एंड टू माइनस टू थ्री एंड माइनस वन टू माइनस वन एंड थ्री। ध्यान ना देखो हुण जिहड़ी चीज़ मैं पिछे तुहानूं थ्यूरम विच पढ़ा के आया सी मैं थ्यूरम में तुहानूं इह कहा सी कि जेकर अपने कोई मैट्रिक्स ए आ तो आपां उहनूं जेकर वन बाय टू ए प्लस ए डैश एंड वन बाय टू ए माइनस ए डैश की फॉर्म च लिख दिए तो जिहड़ी मैट्रिक्स अपने को सिमिट्रिक एंड स्क्यू सिमिट्रिक की फॉर्म के आ जाती। देखो जिहड़ी अपने को फस्ट मैट्रिक्स आपां पता आप पढ़ के फस्ट थ्यूरम में आप देखा सी कि ए जेकर आप मैट्रिक्स के उसका ट्रांसपोज ऐड कर दिए तो अपने को सिमिट्रिक मैट्रिक्स। सिमिलरली जेकर आप किसी मैट्रिक्स के उसका ट्रांसपोज माइनस कर दिए तो वह अपने को स्क्यू सिमिट्रिक मैट्रिक्स। तो इट मीनस अपने को इतों एक चीज़ क्लीयर होगी
कि जेकर आपां मैट्रिक्स दे विच उसका ट्रांसपोज ऐड कर देंगे तो अपने को सिमिट्रिक बन जाना, जेकर उसका ट्रांसपोज माइनस कर देंगे तो स्क्यू सिमिट्रिक बन जाना। तो आप इस फॉर्म के जेकर अपनी मैट्रिक्स नूं लिख दिए तो इट मीनस कि अपने को जिहड़ी मैट्रिक्स आ ਉਹ ਕੀ ਬਣ ਜਾਣੀ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਦੀ ਫੋਰਮ 'ਚ ਬਣ ਜਾਣੀ। ਤੁਸੀਂ ਕੀ ਕਰਨਾ, ਸਿੰਪਲੀ ਪਹਿਲਾਂ ਥਿਊਰਮ ਲਿਖ ਲੈਣੀ। ਇੱਥੇ ਆਪਾਂ ਥਿਊਰਮ ਲਿਖ ਲੈਂਦੇ ਹਾਂ, ਉਹ ਹੈਗਾ ਆਪਣੇ ਕੋਲ 1/2 ਏ ਪਲੱਸ ਏ ਡੈਸ਼ ਪਲੱਸ 1/2 ਏ ਮਾਈਨਸ ਏ ਡੈਸ਼। ਤਾਂ ਮੈਂ ਕੀ ਕਰੂੰਗਾ, ਮੈਂ ਹੁਣ ਸਿੰਪਲੀ ਇਹਨਾਂ ਚੀਜ਼ਾਂ ਨੂੰ ਪੁੱਟ ਕਰ ਦੂੰਗਾ। ਫਸਟ ਆਫ ਆਲ ਤੁਸੀਂ ਇਹ ਚੀਜ਼ ਜ਼ਰੂਰ ਇੱਥੇ ਲਿਖਣੀ ਆ, ਇਹ ਚੀਜ਼ ਆਪਾਂ ਜ਼ਰੂਰ ਲਿਖਣੀ ਆ। ਅਕੋਰਡਿੰਗ ਟੂ ਥਿਊਰਮ ਆਪਾਂ ਨੂੰ ਇਹ ਪਤਾ ਕਿ ਏ ਪਲੱਸ ਏ ਜਿਹੜੀ ਆਪਣੇ ਕੋਲ ਹੁੰਦੀ ਆ ਇਹ ਇੱਕ ਸਿਮੈਟ੍ਰਿਕ ਮੈਟ੍ਰਿਕਸ ਹੁੰਦੀ ਆ, ਅਤੇ ਏ ਜਿਹੜੀ ਮਾਈਨਸ ਏ ਡੈਸ਼ ਹੁੰਦੀ ਆ ਉਹ ਆਪਣੇ ਕੋਲ ਇੱਕ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਹੁੰਦੀ ਆ। ਠੀਕ ਆ, ਇਹ ਆਪਾਂ ਥਿਊਰਮ ਤੋਂ ਕਲੀਅਰ ਕੀਤੀਆਂ ਦੋਨੇ ਚੀਜ਼ਾਂ। ਠੀਕ ਆ, ਤਾਂ ਆਪਾਂ ਏ ਨੂੰ ਇਹਨਾਂ ਦੀ ਫੋਰਮ 'ਚ ਲਿਖਣਾ ਸੀ, ਤਾਂ ਆਪਣੇ ਕੋਲ ਥਿਊਰਮ ਆ। ਸਿੰਪਲੀ ਆਪਾਂ ਇੱਥੇ ਵੈਲਿਊ ਪੁੱਟ ਕਰਾਂਗੇ, ਏ ਦੀ ਵੈਲਿਊ ਆਪਾਂ ਫਾਈਂਡ ਆਊਟ ਕਰਨੀ। ਸਿੰਪਲੀ ਏ ਲਿਖ ਦਾਂਗੇ, 1/2 ਦੀ ਜਗ੍ਹਾ 1/2 ਲਿਖਾਂਗੇ, ਏ ਦੀ ਜਗ੍ਹਾ ਤੁਸੀਂ ਏ ਦੀ ਵੈਲਿਊ ਲਿਖ ਦਿਓ। ਏ ਦੀ ਜੋ ਵੀ ਆਪਣੇ ਕੋਲ ਇੱਥੇ ਵੈਲਿਊ ਆ, ਏ ਦੀ ਵੈਲਿਊ ਮੇਰੇ ਕੋਲ ਹੈਗੀ ਆ -6 -2 ਐਂਡ 2 -2 3 -1 2 -1 ਐਂਡ 3। ਸਿਮੀਲਰਲੀ ਏ ਡੈਸ਼ ਦੀ ਵੈਲਿਊ ਮੈਂ ਲਿਖ ਦਾਂਗਾ, ਏ ਦਾ ਟਰਾਂਸਪੋਜ਼ ਮੈਂ ਸਾਈਡ 'ਤੇ ਲਿਆ ਹੋਇਆ ਸੀ, ਤਾਂ ਮੇਰੇ ਕੋਲ ਬਣ ਜਾਣਾ -6 -2 ਐਂਡ 2 -2 3 -1 2 -1 ਐਂਡ 3। ਤਾਂ ਮੈਂ ਇਹਦਾ ਟਰਾਂਸਪੋਜ਼ ਵੀ ਇੱਥੇ ਲੈ ਕੇ ਨਾਲ ਲਿਖਤਾ। ਸਿਮੀਲਰਲੀ ਦੇਖੋ, ਮੈਂ ਪਹਿਲਾਂ ਏ ਦੀ ਵੈਲਿਊ ਲਿਖੀ, ਫਿਰ ਮੈਂ ਏ ਡੈਸ਼ ਦੀ ਵੈਲਿਊ ਲਿਖੀ, ਤੁਸੀਂ ਦੇਖ ਸਕਦੇ ਹੋ ਇੱਥੇ ਏ ਦੀ ਵੈਲਿਊ ਲਿਖੀ, ਫਿਰ ਪਲੱਸ ਦਾ ਸਾਈਨ ਵਿਚਾਲੇ, ਫਿਰ ਮੇਰੇ ਕੋਲ ਏ ਡੈਸ਼ ਦੀ ਵੈਲਿਊ ਆ। ਸਿਮੀਲਰਲੀ ਨੈਕਸਟ ਮੈਂ 1/2 ਆ, ਦੇਖੋ 1/2 ਆ ਮੇਰੇ ਕੋਲ, ਤਾਂ ਮੈਂ 1/2 ਪੁੱਟ ਕਰੂੰਗਾ, ਤਾਂ ਇਹਨੂੰ ਮੈਂ ਕਿਸੇ ਹੋਰ ਕਲਰ ਨਾਲ ਪੁੱਟ ਕਰ ਦਿੰਦਾ ਤਾਂ ਕਿ ਤੁਹਾਨੂੰ ਸਮਝਣਾ ਥੋੜ੍ਹਾ ਜਿਹਾ ਆਸਾਨ ਹੋ ਜਾਵੇ। ਤਾਂ ਸਿਮੀਲਰਲੀ ਮੈਂ 1/2 ਦੇਖੋ, ਆ ਜਿਹੜਾ ਸੈਕਿੰਡ ਆ, ਸੈਕਿੰਡ ਪਾਰਟ ਮੈਂ ਲਿਖਣ ਲੱਗਾ, ਮੈਂ ਫਸਟ ਪਾਰਟ ਲਿਖਿਆ ਪਹਿਲਾਂ ਅਜੇ, ਹੁਣ ਮੈਂ ਸੈਕਿੰਡ ਪਾਰਟ ਆ ਲਿਖਣ ਲੱਗਾ। ਤਾਂ ਕਲਰ ਥੋੜ੍ਹਾ ਡਿਫਰੈਂਟ ਕਰ ਦਿੰਦੇ ਹਾਂ। ਫਸਟ ਮੇਰੇ ਕੋਲ ਦੇਖੋ ਏ ਮੈਟ੍ਰਿਕਸ ਆ, ਤਾਂ ਸਿਮੀਲਰਲੀ ਮੈਂ ਏ ਦੀ ਵੈਲਿਊ ਪੁੱਟ ਕਰ ਦੂੰਗਾ, -6 -2 ਐਂਡ 2 -2 3 ਐਂਡ -1। ਤੁਸੀਂ ਦੋਨਾਂ ਨੂੰ ਅਲੱਗ ਅਲੱਗ ਵੀ ਸੋਲੋ ਕਰ ਸਕਦੇ ਹੋ, ਤੁਹਾਡੀ ਆਪਦੀ ਚੋਇਸ ਆ। ਠੀਕ ਆ, ਤਾਂ ਦੋਨਾਂ ਨੂੰ ਇਕੱਠੇ ਸੋਲੋ ਕਰ ਦੂੰਗੇ ਤਾਂ ਵੀ ਠੀਕ ਆ, ਅਲੱਗ ਅਲੱਗ ਸੋਲੋ ਕਰ ਦਾਂਗੇ ਤਾਂ ਵੀ ਠੀਕ ਆ। -2 3 ਐਂਡ -1 2 -1 ਐਂਡ 3। ਦੇਖੋ ਮੈਂ ਦੋਨੇ ਮੈਟ੍ਰਿਕਸ ਨੂੰ ਇੱਥੇ ਲਿਖਤਾ। ਠੀਕ ਆ, ਤਾਂ ਇਸ ਤੋਂ ਬਾਅਦ ਕੀ ਆਪਾਂ ਸਿੰਪਲੀ ਐਡ ਕਰਾਂਗੇ, ਜਿੱਦਾਂ ਆਪਾਂ ਇਹਨਾਂ ਨੂੰ ਐਡ ਕਰਦੇ ਹਾਂ ਤਾਂ ਐਡੀਸ਼ਨ ਹੋਊਗੀ, ਜਿੱਥੇ ਆਪਣੇ ਕੋਲ ਮਾਈਨਸ ਆ ਉੱਥੇ ਉੱਦਾਂ ਹੀ ਆਪਾਂ ਮਾਈਨਸ ਕਰਾਂਗੇ। ਤਾਂ ਇੱਥੇ ਆਪਾਂ ਏ ਨੂੰ ਐਜ਼ ਇਟ ਇਜ਼ ਏ ਲਿਖ ਦਾਂਗੇ, ਇੱਥੇ ਆਪਣੇ ਕੋਲ 1/2 ਮੈਟ੍ਰਿਕਸ ਨੂੰ ਐਡ ਕਰ ਲਾਂਗੇ। ਤਾਂ ਇੱਥੇ ਆਪਣੇ ਕੋਲ ਦੇਖੋ 6 ਦੇ ਵਿੱਚ ਆਪਾਂ ਐਡ ਕਰਾਂਗੇ। ਦੇਖੋ ਇੱਕ ਚੀਜ਼ ਇੱਥੋਂ ਤੁਸੀਂ ਜੇਕਰ ਧਿਆਨ ਨਾਲ ਵੀ ਦੇਖੋਗੇ ਤਾਂ ਜਿਹੜੀ ਆਪਣੇ ਕੋਲ ਇਹ ਦੋਨੇ ਮੈਟ੍ਰਿਕਸ ਆ, ਇਹ ਦੋਨੇ ਮੈਟ੍ਰਿਕਸ ਆਪਣੇ ਕੋਲ ਉਹ ਬਿਲਕੁਲ ਹੀ ਮੈਟ੍ਰਿਕਸ ਆ। ਠੀਕ ਆ, ਜੇਕਰ ਆਪਾਂ ਧਿਆਨ ਨਾਲ ਵੀ ਦੇਖੀਏ ਤਾਂ ਦੋਨੇ ਦੀਆਂ ਦੋਨੇ ਮੈਟ੍ਰਿਕਸ ਬਿਲਕੁਲ ਸੇਮ ਆ। ਇਹਦਾ ਮਤਲਬ ਕਿ ਜਿੱਥੇ ਜਿਹੜਾ ਵੀ ਐਲੀਮੈਂਟ ਪ੍ਰੈਜੈਂਟ ਆ ਉਹਨੇ ਡਬਲ ਹੀ ਹੋ ਜਾਣਾ। ਤਾਂ ਤੁਸੀਂ ਐਡ ਕਰਨ ਦੀ ਲੋੜ ਨਹੀਂ, ਡਬਲ ਡਬਲ ਕਰ ਦਿਓ ਸਾਰੇ ਐਲੀਮੈਂਟ, ਜਿਹੜੇ ਵੀ ਆਪਣੇ ਕੋਲ ਐਲੀਮੈਂਟ ਆ ਉਹਨਾਂ ਨੂੰ ਆਪਾਂ ਡਬਲ ਡਬਲ ਕਰਕੇ ਲਿਖ ਦਾਂਗੇ। ਤਾਂ ਇਹਦਾ ਮਤਲਬ ਕਿ ਜਿਹੜਾ 6 ਆ ਉਹਨੇ ਬਣ ਜਾਣਾ -12, 2 ਨੇ -4, 4 -4 6 -2 4 -2 ਐਂਡ 6। ਦੇਖੋ ਇਹ ਚੀਜ਼ ਕਲੀਅਰ ਕਰ ਲਓ ਜਿਹੜੀ ਮੈਂ ਇੱਥੇ ਲਿਖੀ ਆ। ਮੈਂ ਪਹਿਲਾਂ ਵੀ ਆਪਾਂ ਇਹ ਦੇਖਿਆ ਸੀ ਕਿ ਜਿਹੜੀਆਂ ਆਪਣੇ ਕੋਲ ਮੈਟ੍ਰਿਕਸ ਆ, ਜੇ ਦੋਨੇ ਮੈਟ੍ਰਿਕਸ ਬਿਲਕੁਲ ਆਪਣੇ ਕੋਲ ਸੇਮ ਬਣ ਜਾਂਦੇ ਤਾਂ ਫਿਰ ਆਪਾਂ ਉੱਥੇ ਕੀ ਕਰ ਸਕਦੇ ਹਾਂ, ਉੱਥੇ ਆਪਾਂ ਉਹਨਾਂ ਨੂੰ ਡਬਲ ਡਬਲ ਕਰਕੇ ਸਿੰਪਲੀ ਲੈ ਲਓ। ਜੇ ਤੁਸੀਂ ਐਡ ਵੀ ਕਰੋਗੇ, ਦੇਖੋ ਇੱਥੇ 6 ਆ, ਇੱਥੇ ਵੀ -6 ਆ, ਸਿਮਿਲਰ ਹਰ ਇੱਕ ਐਲੀਮੈਂਟ ਦੀ ਜਗ੍ਹਾ 'ਤੇ ਉਹੀ ਐਲੀਮੈਂਟ ਪ੍ਰੈਜੈਂਟ ਆ। ਅਤੇ ਜੇਕਰ ਆਪਾਂ ਸੇਮ ਐਲੀਮੈਂਟ ਵੈ ਸੇਮ ਐਲੀਮੈਂਟ ਐਡ ਕਰਾਂਗੇ ਤਾਂ ਉਹਨੇ ਡਬਲ ਹੀ ਹੋਣਾ, ਤਾਂ ਕਰਕੇ ਮੈਂ ਕਿਹਾ ਕਿ ਹਰ ਇੱਕ ਐਲੀਮੈਂਟ ਨੂੰ ਡਬਲ ਕਰਕੇ ਲਿਖ ਦਿਓ। ਠੀਕ ਆ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਠੀਕ ਆ, ਤਾਂ ਹਰ ਇੱਕ ਐਲੀਮੈਂਟ ਦੀ ਜਗ੍ਹਾ ਸੇਮ ਐਲੀਮੈਂਟ ਪ੍ਰੈਜੈਂਟ ਆ, ਤਾਂ ਆਪਾਂ ਕੀ ਕਰਾਂਗੇ ਉਹਨੂੰ ਡਬਲ ਕਰਕੇ ਲਿਖ ਦਾਂਗੇ। ਉਸ ਤੋਂ ਬਾਅਦ ਨੈਕਸਟ ਆਪਾਂ 1/2 ਲਿਖਾਂਗੇ। ਦੇਖੋ ਅਗਲੀ ਜੇਕਰ ਮੈਟ੍ਰਿਕਸ ਨੂੰ ਤੁਸੀਂ ਧਿਆਨ ਨਾਲ ਦੇਖੋਗੇ, ਨੈਕਸਟ ਮੈਟ੍ਰਿਕਸ ਦੇ ਵਿੱਚ ਜੇਕਰ ਤੁਸੀਂ ਦੇਖੋ ਤਾਂ ਇੱਥੇ ਹਰ ਇੱਕ ਐਲੀਮੈਂਟ ਸੇਮ ਆ, ਬਟ ਇੱਥੇ ਆਪਣੇ ਕੋਲ ਮਾਈਨਸ ਦਾ ਸਾਈਨ ਆ। ਜੇਕਰ ਇੱਥੇ ਮਾਈਨਸ ਦਾ ਸਾਈਨ ਆ, ਸੇਮ ਚੀਜ਼ ਦੇ ਵਿੱਚੋਂ ਸੇਮ ਚੀਜ਼ ਨੂੰ ਮਾਈਨਸ ਕਰਾਂਗੇ, ਇਟ ਮੀਨਸ ਕਿ 0 ਹੀ ਆਊ। ਠੀਕ ਆ, ਇਹ ਚੀਜ਼ ਨੂੰ ਵੀ ਕਲੀਅਰ ਕਰ ਲਓ, ਜੇਕਰ ਆਪਾਂ ਸੇਮ ਚੀਜ਼ ਦੇ ਵਿੱਚ ਸੇਮ ਚੀਜ਼ ਐਡ ਕਰਾਂਗੇ ਤਾਂ ਆਪਣੇ ਕੋਲ ਉਹਨੇ ਡਬਲ ਬਣ ਜਾਣਾ, ਮਤਲਬ ਉਹਨੇ 6 ਆ ਤਾਂ 12 ਹੋਊਗਾ ਤਾਂ 4 ਹੋ ਜਾਣਾ, ਬਟ ਜੇਕਰ ਆਪਾਂ ਸੇਮ ਚੀਜ਼ ਵਿੱਚੋਂ ਸੇਮ ਚੀਜ਼ ਮਾਈਨਸ ਕਰਾਂਗੇ ਤਾਂ ਉਹਨੇ ਕੀ ਹੋ ਜਾਣਾ, ਆਪਣੇ ਕੋਲ 0 ਹੋ ਜਾਣਾ, ਇਟ ਮੀਨਸ ਕਿ ਆਪਣੇ ਕੋਲ 0 0 0 ਆ ਜਾਣਾ। ਠੀਕ ਆ, ਤਾਂ ਇਸ ਤੋਂ ਬਾਅਦ ਨੈਕਸਟ ਆਪਾਂ ਕੀ ਕਰਾਂਗੇ, ਜਿਹੜਾ ਆਪਣੇ ਕੋਲ 1/2, ਇਟ ਮੀਨਸ ਕਿ ਜਿੰਨੇ ਵੀ ਐਲੀਮੈਂਟ ਪ੍ਰੈਜੈਂਟ ਆ ਇਹਦੇ ਅੰਦਰ ਉਹ ਸਾਰੇ ਦੇ ਸਾਰੇ ਐਲੀਮੈਂਟ ਨੇ 2 'ਤੇ ਡਿਵਾਈਡ ਹੋ ਜਾਣਾ।
ਤਾਂ 2 ਤੇ ਡਿਵਾਈਡ ਕਰਾਂਗੇ ਆਪਣੇ ਕੋਲ ਕੀ ਬਣ ਜਾਣਾ -6 -2 2 -2 3 ਐਂਡ -1 2 -1 ਐਂਡ 3 ਇੱਥੇ ਆਪਣੇ ਕੋਲ 0 ਦੇ ਨਾਲ ਡਿਵਾਈਡ ਕਰਾਂਗੇ 0 ਨੂੰ 2 ਨਾਲ ਡਿਵਾਈਡ ਕਰਾਂਗੇ ਤਾਂ 0 ਹੀ ਰਹਿ ਜਾਣਾ ਕੋਈ ਫਰਕ ਨਹੀਂ ਪੈਣਾ ਤਾਂ ਇੱਥੇ ਆਪਣੇ ਕੋਲ ਐਜ਼ ਇਟ ਇਜ਼ ਆ ਜਾਣਾ ਠੀਕ ਆ ਇਹ ਸਮ ਦੇ ਵਿੱਚ ਆਪਣੇ ਕੋਲ ਜਿਹੜੀ ਵੈਲਿਊ ਉਹ 0 ਬਣ ਗਈ ਆ ਡਬਲ ਹੋ ਗਈ ਬਟ ਬਾਕੀ ਸਾਰਿਆਂ ਦੇ ਵਿੱਚ ਜ਼ਰੂਰੀ ਨਹੀਂ ਕਿ ਤੁਹਾਡਾ ਡਬਲ ਹੋਵੇ ਜਾਂ 0 ਬਣੇ ਬਾਕੀ ਜਿਹੜੇ ਆਪਣੇ ਕੋਲ ਜਿੰਨੇ ਸਮ ਇੱਥੇ ਬਾਕੀ ਦਿੱਤੇ ਹੋਏ ਆ ਉਹਨਾਂ ਦੇ ਵਿੱਚ 0 ਵੈਲਿਊ ਨਹੀਂ ਬਣੇਗੀ ਜੋ ਵੀ ਵੈਲਿਊ ਬਣੇਗੀ ਤੁਸੀਂ ਜੋ ਵੀ ਆਨਸਰ ਆਊਗਾ ਲਾਸਟ ਵਿੱਚ 2 ਤੇ ਡਿਵਾਈਡ ਕਰ ਦੇਣਾ ਇਹਨਾਂ ਨੂੰ ਠੀਕ ਆ ਵੈਲਿਊ ਸੇਮ ਐਜ਼ ਇਟ ਇਜ਼ ਜਿਵੇਂ ਪੁੱਟ ਕੀਤੀ ਆ ਮੈਂ ਇਦਾਂ ਹੀ ਪੁੱਟ ਕਰਨੀ ਆ ਤਾਂ ਪ੍ਰੋਬਲਮ ਜੇਕਰ ਹੋਈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਟਾਈਪ ਕਰ ਦਿਓ ਜੋ ਵੀ ਸਮ ਦੇ ਰਿਲੇਟਡ ਹੋਊਗੀ ਆਪਾਂ ਨੈਕਸਟ ਵੀਡੀਓ ਵਿੱਚ ਉਸ ਨੂੰ ਸੋਲਵ ਕਰ ਲਾਂਗੇ ਨੈਕਸਟ ਆਪਣੇ ਕੋਲ ਉਹਨਾਂ ਨੇ ਦਿੱਤਾ ਕਿ ਏ ਐਂਡ ਬੀ ਆਪਣੇ ਕੋਲ ਇੱਕ ਸਿਮੈਟ੍ਰਿਕ ਮੈਟ੍ਰਿਕਸ ਆ ਸਿਮੈਟ੍ਰਿਕ ਮੈਟ੍ਰਿਕਸ ਕਹਿਣ ਦਾ ਮਤਲਬ ਕਿ ਜੇਕਰ ਆਪਾਂ ਏ ਦਾ ਟ੍ਰਾਂਸਪੋਜ਼ ਲਈਏ ਤਾਂ ਉਹ ਏ ਦੇ ਬਰਾਬਰ ਹੀ ਹੋਊਗਾ ਜੇਕਰ ਆਪਾਂ ਬੀ ਦਾ ਟ੍ਰਾਂਸਪੋਜ਼ ਲਵਾਂਗੇ ਤਾਂ ਉਹ ਬੀ ਦੇ ਬਰਾਬਰ ਹੋਊਗਾ ਤਾਂ ਆਪਾਂ ਇਹਨੂੰ ਸਿਮੈਟ੍ਰਿਕ ਮੈਟ੍ਰਿਕਸ ਕਹਿ ਦਿੰਦੇ ਹਾਂ ਉਹ ਕਹਿੰਦੇ ਕਿ ਤੁਸੀਂ ਇਹ ਦੱਸੋ ਕਿ ਜਿਹੜੀ ਆਪਣੇ ਕੋਲ ਏ ਬੀ ਐਂਡ ਬੀ ਏ ਆ ਇਹ ਮੈਟ੍ਰਿਕਸ ਦੱਸੋ ਕੀ ਹੋਊਗੀ ਇਹ 0 ਮੈਟ੍ਰਿਕਸ ਹੋਊਗੀ ਆਇਡੈਂਟੀ ਮੈਟ੍ਰਿਕਸ ਹੋਊਗੀ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਹੋਊਗੀ ਕਿ ਸਿਮੈਟ੍ਰਿਕ ਮੈਟ੍ਰਿਕਸ ਹੋਊਗੀ ਤਾਂ ਸਿਮੈਟ੍ਰਿਕ ਐਂਡ ਸਕਿਊ ਸਿਮੈਟ੍ਰਿਕ ਤਾਂ ਆਪਾਂ ਚੈੱਕ ਕਰ ਸਕਦੇ ਹਾਂ ਕਿਵੇਂ ਕਰਾਂਗੇ ਉਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਪੈਣਾ ਇਹਦਾ ਟ੍ਰਾਂਸਪੋਜ਼ ਲੈਣਾ ਪੈਣਾ ਠੀਕ ਆ ਤਾਂ ਟ੍ਰਾਂਸਪੋਜ਼ ਲੈ ਕੇ ਆਪਾਂ ਨੂੰ ਇਹ ਪਤਾ ਲੱਗ ਜੂਗਾ ਕਿ ਸਿਮੈਟ੍ਰਿਕ ਆ ਕਿ ਸਕਿਊ ਸਿਮੈਟ੍ਰਿਕ ਆ ਕਿਉਂਕਿ ਟ੍ਰਾਂਸਪੋਜ਼ ਲੈਣ ਤੋਂ ਬਾਅਦ ਜੇਕਰ ਇਹ ਸੇਮ ਆ ਜਾਂਦਾ ਆਂਸਰ ਜੋ ਆਪਣੇ ਕੋਲ ਇੱਥੇ ਗਿਵਨ ਆ ਤਾਂ ਆਪਣੇ ਕੋਲ ਸਿਮੈਟ੍ਰਿਕ ਆ ਜੇਕਰ ਇਹਦੇ ਅੱਗੇ ਮਾਈਨਸ ਲੱਗ ਗਿਆ ਤਾਂ ਆਪਣੇ ਕੋਲ ਸਕਿਊ ਸਿਮੈਟ੍ਰਿਕ ਆ ਤਾਂ ਆਪਾਂ ਟ੍ਰਾਂਸਪੋਜ਼ ਲੈ ਕੇ ਚੈੱਕ ਕਰ ਲੈਂਦੇ ਇਹਦਾ ਦੇਖੋ ਮੈਂ ਟ੍ਰਾਂਸਪੋਜ਼ ਲੈਣਾ ਤਾਂ ਏ ਬੀ ਇਹਦਾ ਟ੍ਰਾਂਸਪੋਜ਼ ਲਵਾਂਗੇ ਤਾਂ ਆਪਣੇ ਕੋਲ ਫਾਰਮੂਲਾ ਆਪਾਂ ਪਿੱਛੇ ਪੜ੍ਹ ਕੇ ਆਏ ਹਾਂ ਆਪਾਂ ਇਹ ਕਿਹਾ ਸੀ ਕਿ ਏ ਪਲੱਸ ਬੀ ਦਾ ਜੇਕਰ ਆਪਾਂ ਟ੍ਰਾਂਸਪੋਜ਼ ਲਈਏ ਤਾਂ ਆਪਾਂ ਇਹ ਵੀ ਲਿਖ ਸਕਦੇ ਹਾਂ ਦੋਨਾਂ ਦਾ ਅਲੱਗ ਅਲੱਗ ਟ੍ਰਾਂਸਪੋਜ਼ ਲੈ ਕੇ ਆਪਾਂ ਦੋਨਾਂ ਨੂੰ ਐਡ ਕਰ ਲਈਏ ਠੀਕ ਆ ਇਹ ਆਪਾਂ ਪੜ੍ਹ ਕੇ ਆਏ ਹਾਂ ਪਿੱਛੇ ਤਾਂ ਇਹਦੇ ਨਾਲ ਰਿਲੇਟਡ ਆਪਾਂ ਸਮ ਵੀ ਕੀਤੇ ਸੀ ਤਾਂ ਇਹ ਵੀ ਆਪਾਂ ਚੀਜ਼ ਪੜ੍ਹ ਕੇ ਆਏ ਹਾਂ ਤਾਂ ਉੱਥੋਂ ਆਪਾਂ ਨੂੰ ਇਹ ਚੀਜ਼ ਕਲੀਅਰ ਹੋ ਜਾਣੀ ਕਿ ਇਹਨਾਂ ਦੇ ਵਿੱਚ ਵਾਲੇ ਜੇਕਰ ਮਾਈਨਸ ਦਾ ਸਾਈਨ ਆ ਤਾਂ ਇਹਨਾਂ ਦੋਨਾਂ ਨੂੰ ਆਪਾਂ ਅਲੱਗ ਅਲੱਗ ਟ੍ਰਾਂਸਪੋਜ਼ ਲੈ ਸਕਦੇ ਹਾਂ ਤਾਂ ਏ ਬੀ ਦਾ ਟ੍ਰਾਂਸਪੋਜ਼ ਮਾਈਨਸ ਬੀ ਏ ਦਾ ਟ੍ਰਾਂਸਪੋਜ਼ ਉਸ ਤੋਂ ਬਾਅਦ ਆਪਾਂ ਸੈਕਿੰਡ ਜਿਹੜਾ ਉੱਥੇ ਫਾਰਮੂਲਾ ਪੜ੍ਹ ਕੇ ਆਏ ਹਾਂ ਸੈਕਿੰਡ ਆਪਾਂ ਇਹ ਵੀ ਪੜ੍ਹਿਆ ਕਿ ਜੇਕਰ ਆਪਾਂ ਏ ਬੀ ਦਾ ਟ੍ਰਾਂਸਪੋਜ਼ ਲੈਂਦੇ ਹਾਂ ਤਾਂ ਆਪਣੇ ਕੋਲ ਕਿਹਦੀ ਇਕੁਅਲ ਹੁੰਦਾ ਬੀ ਦਾ ਟ੍ਰਾਂਸਪੋਜ਼ ਐਂਡ ਏ ਦਾ ਟ੍ਰਾਂਸਪੋਜ਼ ਠੀਕ ਹੈ ਤੁਹਾਨੂੰ ਜਿਹੜੇ ਪ੍ਰੀਵੀਅਸ ਲੈਕਚਰ ਉਹ ਕਲੀਅਰ ਹੋਣਾ ਚਾਹੀਦਾ ਇਸ ਚੀਜ਼ ਨੂੰ ਕਲੀਅਰ ਕਰਨ ਵਾਸਤੇ ਤਾਂ ਜੇਕਰ ਨਹੀਂ ਦੇਖਿਆ ਤਾਂ ਪਹਿਲਾਂ ਉਹ ਜ਼ਰੂਰ ਦੇਖ ਲਿਓ ਤਾਂ ਇਹ ਆਪਣੇ ਕੋਲ ਕੀ ਬਣ ਜਾਣਾ ਬੀ ਦਾ ਟ੍ਰਾਂਸਪੋਜ਼ ਐਂਡ ਏ ਦਾ ਟ੍ਰਾਂਸਪੋਜ਼ ਮਾਈਨਸ ਏ ਦਾ ਟ੍ਰਾਂਸਪੋਜ਼ ਐਂਡ ਬੀ ਦਾ ਟ੍ਰਾਂਸਪੋਜ਼ ਮਤਲਬ ਐਲੀਮੈਂਟ ਐਕਸਚੇਂਜ ਹੋ ਜਾਣੇ ਠੀਕ ਆ ਹੁਣ ਦੇਖੋ ਆਪਾਂ ਉੱਪਰ ਇਹ ਚੀਜ਼ ਵੀ ਦੇਖ ਕੇ ਆਏ ਹਾਂ ਕਿ ਬੀ ਦਾ ਟ੍ਰਾਂਸਪੋਜ਼ ਬੀ ਦੀ ਇਕੁਅਲ ਐਂਡ ਏ ਦਾ ਟ੍ਰਾਂਸਪੋਜ਼ ਆਪਣੇ ਕੋਲ ਏ ਦੇ ਇਕੁਅਲ ਆ ਤਾਂ ਇੱਥੇ ਆਪਣੇ ਕੋਲ ਬਣ ਜਾਣਾ ਬੀ ਇੱਥੇ ਬਣ ਜਾਣਾ ਆਪਣੇ ਕੋਲ ਏ ਸਿਮੀਲਰਲੀ ਇੱਥੇ ਆਪਣੇ ਕੋਲ ਏ ਐਂਡ ਬੀ ਇਹਨਾਂ ਦੋਨਾਂ ਦੇ ਵਿੱਚੋਂ ਜੇਕਰ ਮੈਂ ਕਾਮਨ ਕੱਢ ਲਾਂ ਮਾਈਨਸ ਤਾਂ ਆਪਣੇ ਕੋਲ ਟਰਮ ਨੇ ਅੱਗੇ ਆ ਜਾਣਾ ਏ ਬੀ ਅਤੇ ਆਹ ਟਰਮ ਨੇ ਆਪਣੇ ਕੋਲ ਪਿੱਛੇ ਉੱਠ ਜਾਣਾ ਬੀ ਏ ਤਾਂ ਹੁਣ ਜੋ ਆਪਾਂ ਸੋਲਵ ਕਰਨਾ ਸ਼ੁਰੂ ਕੀਤਾ ਸੀ ਉਹ ਚੀਜ਼ ਦੇਖੋ ਧਿਆਨ ਦੇ ਨਾਲ ਉਹ ਆਪਣੇ ਕੋਲ ਕੀ ਸੀ ਏ ਬੀ ਮਾਈਨਸ ਬੀ ਏ ਦਾ ਟ੍ਰਾਂਸਪੋਜ਼ ਤਾਂ ਦੇਖੋ ਕੀ ਹੋ ਗਿਆ ਮਾਈਨਸ ਅੱਗੇ ਆ ਗਿਆ ਤਾਂ ਮੈਂ ਤੁਹਾਨੂੰ ਇਹ ਕਿਹਾ ਸੀ ਕਿ ਜੇਕਰ ਇੱਥੇ ਮਾਈਨਸ ਪਲੱਸ ਆ ਗਿਆ ਤਾਂ ਆਪਣੇ ਕੋਲ ਸਿਮੈਟ੍ਰਿਕ ਹੋਊਗੀ ਜੇਕਰ ਆਪਣੇ ਕੋਲ ਮਾਈਨਸ ਅੱਗੇ ਆ ਗਿਆ ਤਾਂ ਆਪਣੇ ਕੋਲ ਸਕਿਊ ਸਿਮੈਟ੍ਰਿਕ ਹੋਊਗੀ ਇਟ ਮੀਨਸ ਕਿ ਜਿਹੜੀ ਆਪਣੇ ਕੋਲ ਮੈਟ੍ਰਿਕਸ ਆ ਜਿਹੜਾ ਇਹਦੀ ਮਾਈਨਸ ਕਰਨ ਤੋਂ ਬਾਅਦ ਜੋ ਆਪਣੇ ਕੋਲ ਆਨਸਰ ਆਊਗਾ ਉਹ ਸਕਿਊ ਸਿਮੈਟ੍ਰਿਕ ਮੈਟ੍ਰਿਕਸ ਹੋਊਗੀ ਠੀਕ ਆ ਤਾਂ ਆਪਣੇ ਕੋਲ ਸਕਿਊ ਸਿਮੈਟ੍ਰਿਕ ਸੋਰੀ ਫਸਟ ਆ ਸੈਕਿੰਡ ਆਪਣੇ ਕੋਲ ਸਿਮੈਟ੍ਰਿਕ ਆ ਤਾਂ ਇਹ ਆਪਣੇ ਕੋਲ ਕਰੈਕਟ ਆਨਸਰ ਆਊਗਾ ਜੋ ਕਿ ਆਪਣੇ ਕੋਲ ਸਕਿਊ ਸਿਮੈਟ੍ਰਿਕ ਆ ਠੀਕ ਆ ਉਸ ਤੋਂ ਬਾਅਦ 12th ਦੇ ਪਾਸੇ ਵਿੱਚ ਆਪਾਂ ਨੂੰ ਉਹਨਾਂ ਨੇ ਕੀ ਕਿਹਾ ਕਿ ਅਲਫਾ ਫਾਈਂਡ ਆਊਟ ਕਰੋ ਅਲਫਾ ਮਤਲਬ ਇੱਕ ਜੋ ਐਂਗਲ ਹੋਊਗਾ ਫਾਈਂਡ ਆਊਟ ਕਰੋ ਤਾਂ ਉਹਨਾਂ ਨੇ ਆਪਾਂ ਨੂੰ ਇੱਕ ਏ ਮੈਟ੍ਰਿਕਸ ਗਿਵਨ ਦਿੱਤੀ ਹੋਈ ਆ ਦੇਖੋ ਏ ਮੈਟ੍ਰਿਕਸ ਆਪਣੇ ਕੋਲ ਹੈਗੀ ਆ ਕੋਸ ਅਲਫਾ ਸਾਈਨ ਅਲਫਾ ਮਾਈਨਸ ਸਾਈਨ ਅਲਫਾ ਐਂਡ ਕੋਸ ਅਲਫਾ ਐਂਡ ਏ ਡੈਸ਼ ਜੋ ਮੈਟ੍ਰਿਕਸ ਉਹ ਹੈਗੀ ਆਪਣੇ ਕੋਲ ਕੋਸ ਅਲਫਾ ਮਾਈਨਸ ਸਾਈਨ ਅਲਫਾ ਇਹਦਾ ਟ੍ਰਾਂਸਪੋਜ਼ ਲੈ ਲਾਂਗੇ ਆਪਾਂ ਸਾਈਨ ਅਲਫਾ ਐਂਡ ਕੋਸ ਅਲਫਾ ਠੀਕ ਆ ਉਹਨਾਂ ਨੇ ਕੀ ਕਿਹਾ ਦੋਨਾਂ ਨੂੰ ਐਡ ਕਰ ਦਿਉ ਐਡ ਕਰਨ ਤੋਂ ਬਾਅਦ ਉਹ ਆਪਣੇ ਕੋਲ ਇੱਕ ਆਇਡੈਂਟੀ ਮੈਟ੍ਰਿਕਸ ਦੀ ਇਕੁਅਲ ਹੋਊਗੀ ਤਾਂ ਮੈਂ ਦੋਨਾਂ ਦੇ ਵਿੱਚ ਐਡ ਕਰਨ ਤੋਂ ਬਾਅਦ ਪਹਿਲਾਂ ਫਾਰਮੂਲਾ ਲਿਖ ਲੈਣਾ ਉਹ ਆਇਡੈਂਟੀ ਮੈਟ੍ਰਿਕਸ ਦੀ ਇਕੁਅਲ ਹੋਊਗੀ ਤਾਂ ਏ ਐਂਡ ਏ ਡੈਸ਼ ਠੀਕ ਆ ਏ ਦੀ ਵੈਲਿਊ ਪੁੱਟ ਕਰ ਦਿਉ ਇੱਥੇ ਉਹ ਹੈਗੀ ਆਪਣੇ ਕੋਲ ਕੋਸ ਅਲਫਾ ਸਾਈਨ ਅਲਫਾ ਮਾਈਨਸ ਸਾਈਨ ਅਲਫਾ ਕੋਸ ਅਲਫਾ ਪਲੱਸ ਏ ਡੈਸ਼ ਹੈਗੀ ਆਪਣੇ ਕੋਲ ਕੋਸ ਅਲਫਾ ਮਾਈਨਸ ਸਾਈਨ ਅਲਫਾ ਸਾਈਨ ਅਲਫਾ ਐਂਡ ਕੋਸ ਅਲਫਾ ਇਹ ਆਪਣੇ ਕੋਲ ਆਇਡੈਂਟੀ ਮੈਟ੍ਰਿਕਸ ਦੇ ਇਕੁਅਲ ਆਇਡੈਂਟੀ ਆਪਣੇ ਕੋਲ ਕੀ ਹੁੰਦੀ 1 0 ਐਂਡ 0 1 ਠੀਕ ਆ 1 0 ਐਂਡ 0 1 ਜੋ ਆਪਣੇ ਕੋਲ ਆਇਡੈਂਟੀ ਮੈਟ੍ਰਿਕਸ ਹੁੰਦੀ ਆ ਠੀਕ ਆ ਆਇਡੈਂਟੀ ਮੈਟ੍ਰਿਕਸ ਦੇ ਵਿੱਚ ਆਪਣੇ ਕੋਲ ਇੱਥੇ
ਗਿਵਨ ਨਹੀਂ ਹੁੰਦਾ ਕਿ ਉਹਦਾ ਔਡਰ ਕੀ ਆ, ਬਟ ਜੋ ਆਪਣੇ ਕੋਲ ਇੱਧਰ ਔਡਰ ਹੈਗਾ ਸੇਮ ਔਡਰ ਹੀ ਉਹਦਾ ਹੋਊਗਾ। ਠੀਕ ਹੈ, ਇੱਕ ਇੰਨਾ ਤਾਂ ਆਪਾਂ ਨੂੰ ਕਲੀਅਰ ਆ ਕਿ ਸਮੈਟ੍ਰਿਕ ਐਂਡ ਸਕਿਊ ਸਮੈਟ੍ਰਿਕ ਇਹ ਵੀ ਆਪਣੇ ਕੋਲ ਸਕੁਅਰ ਮੈਟ੍ਰਿਕਸ ਹੋਣਗੇ, ਐਂਡ ਜੋ ਡਾਇਗਨਲ ਮੈਟ੍ਰਿਕਸ ਹੁੰਦੀ ਉਹ ਵੀ ਇੱਕ ਸਕੁਅਰ ਮੈਟ੍ਰਿਕਸ ਹੁੰਦੀ ਆ, ਐਂਡ ਆਲਸੋ ਜੋ ਆਈਡੈਂਟੀ ਮੈਟ੍ਰਿਕਸ ਹੁੰਦੀ ਆ ਉਹ ਵੀ ਆਪਣੇ ਕੋਲ ਇੱਕ ਸਕੁਅਰ ਮੈਟ੍ਰਿਕਸ ਹੁੰਦੀ ਆ। ਠੀਕ ਆ, ਤਾਂ ਇੱਥੋਂ ਜੇਕਰ ਆਪਾਂ ਐਡ ਕਰਾਂਗੇ, ਦੇਖੋ ਕੋਸ ਦੇ ਵਿੱਚ ਕੋਸ ਐਡ ਕਰਾਂਗੇ ਤਾਂ ਆਪਣੇ ਕੋਲ ਬਣ ਜਾਣਾ 2 ਕੋਸ ਅਲਫਾ। ਸਿਮੀਲਰਲੀ ਸਾਈਨ ਮਾਈਨਸ ਸਾਈਨ ਆਪਣੇ ਕੋਲ 0, ਸਾਈਨ ਮਾਈਨਸ ਸਾਈਨ ਆਪਣੇ ਕੋਲ 0, ਐਂਡ ਕੋਸ ਦੇ ਵਿੱਚ ਕੋਸ ਐਡ ਕਰਾਂਗੇ ਬਣ ਜਾਣਾ 2 ਕੋਸ ਅਲਫਾ ਇਜ਼ ਇਕੁਅਲ ਟੂ 1 0 0 ਐਂਡ 1। ਇੱਥੋਂ ਇੱਕ ਚੀਜ਼ ਜਦੋਂ ਆਪਾਂ ਇਕੁਏਟ ਕਰਾਂਗੇ, ਆਪਾਂ ਇਕੁਐਲਿਟੀ ਪੜ੍ਹ ਕੇ ਆਏ ਹਾਂ ਮੈਟ੍ਰਿਕਸ ਦੀ, ਉਹਦੇ ਵਿੱਚ ਆਪਾਂ ਕਿਹਾ ਸੀ ਕਿ ਜਦੋਂ ਆਪਾਂ ਇਕੁਏਟ ਕਰਾਂਗੇ ਤਾਂ ਉਹਨਾਂ ਦੀਆਂ ਜਿਹੜੀਆਂ ਕੋਰਸਪੋਂਡਿੰਗ ਐਲੀਮੈਂਟ ਹੁੰਦੇ ਆ, ਕੋਰਸਪੋਂਡਿੰਗ ਐਲੀਮੈਂਟ ਇਕੁਅਲ ਹੁੰਦੇ ਆ। ਇਟ ਮੀਨਸ ਕਿ ਆਪਣੇ ਕੋਲ 2 ਕੋਸ ਅਲਫਾ 1 ਦੇ ਇਕੁਅਲ ਆ, ਤਾਂ 2 ਆਪਣੇ ਕੋਲ ਦੂਸਰੀ ਸਾਈਡ ਹੀ ਆਊਗਾ, ਇਹਦਾ ਮਤਲਬ ਕੋਸ ਅਲਫਾ ਕਿਹਦੇ ਇਕੁਅਲ ਹੋਊਗਾ 1/2। ਤਾਂ ਆਪਾਂ ਨੂੰ ਇਹ ਪਤਾ ਵਾ ਕੋਸ ਜਿਹੜਾ 60 ਡਿਗਰੀ ਹੁੰਦਾ ਉਹ ਆਪਣੇ ਕੋਲ 1/2 ਹੁੰਦਾ। ਇਹ ਚੀਜ਼ ਨੂੰ ਕਲੀਅਰ ਕਰ ਲਓ, ਜਿਹੜਾ ਕੋਸ ਆਪਣੇ ਕੋਲ 60 ਡਿਗਰੀ ਹੁੰਦਾ ਉਹ 1/2 ਹੁੰਦਾ। ਤਾਂ ਮੈਂ ਇਹਦੀ ਜਗ੍ਹਾ 'ਤੇ ਲਿਖ ਸਕਦਾ, ਆਪਾਂ ਇਹਨੂੰ ਥੋੜ੍ਹੀ ਜਿਹੀ ਇੱਧਰ ਪੁੱਟ ਕਰਕੇ ਵੈਲਿਊ ਤੁਹਾਨੂੰ ਸਮਝਾ ਦਿੰਦਾ। ਤਾਂ ਆਪਣੇ ਕੋਲ ਕੀ ਬਣ ਜਾਣਾ, ਕੋਸ ਅਲਫਾ ਇਜ਼ ਇਕੁਅਲ ਟੂ 1/2, ਐਂਡ ਜਿਹੜਾ ਕੋਸ ਅਲਫਾ ਹੋਊਗਾ 1/2 ਦੀ ਵੈਲਿਊ ਆਪਣੇ ਕੋਲ ਕੀ ਹੁੰਦੀ ਆ, ਕੋਸ 60 ਡਿਗਰੀ। ਇਟ ਮੀਨਸ ਕਿ ਅਲਫਾ ਮੇਰੇ ਕੋਲ ਕਿੰਨਾ ਆ ਗਿਆ, 60 ਡਿਗਰੀ। ਠੀਕ ਆ, ਡਿਗਰੀ ਵਿੱਚ ਵੈਲਿਊ ਮੈਨੂੰ ਮੇਰੇ ਕੋਲ ਫਾਈਂਡ ਆਊਟ ਹੋਊਗੀ, ਬਟ ਉਹਨਾਂ ਨੇ ਆਪਣੇ ਕੋਲ ਰੇਡੀਅਨ ਦੇ ਵਿੱਚ ਦਿੱਤੀ ਆ, ਤਾਂ ਮੈਂ ਪਾਈ ਦੇ ਵਿੱਚ ਇਹਨੂੰ ਕਨਵਰਟ ਕਰਨ ਵਾਸਤੇ ਕੀ ਕਰੂੰਗਾ, ਪਾਈ ਬਾਏ 180 ਦੇ ਨਾਲ ਮਲਟੀਪਲਾਈ ਕਰ ਦੂੰਗਾ। ਠੀਕ ਹੈ, ਇੱਥੋਂ ਮੈਂ ਕੈਂਸਲ ਆਊਟ ਕਰੂੰਗਾ ਤਾਂ ਮੇਰੇ ਕੋਲ ਇੱਥੇ ਬਣ ਜਾਣਾ 3। ਇਹਦਾ ਮਤਲਬ ਕਿ ਪਾਈ ਬਾਏ 3 ਜੋ ਮੇਰੇ ਕੋਲ ਕੀ ਆ, ਕਰੈਕਟ ਆਂਸਰ ਆ, ਬੀ ਆਂਸਰ ਮੇਰੇ ਕੋਲ ਕਰੈਕਟ ਆਂਸਰ ਆ। ਠੀਕ ਆ, ਪਾਈ ਬਾਏ 3 ਜੋ ਵੀ ਇਸਦੀ ਚੋਇਸ ਆ ਉੱਥੇ ਆਪਾਂ ਟਿੱਕ ਲਾ ਦਾਂਗੇ, ਆਪਣੇ ਕੋਲ ਇਹ ਸਹੀ ਆਂਸਰ ਆ। ਅਤੇ ਐਕਸਰਸਾਈਜ਼ ਆਪਣੇ ਕੋਲ 3.3 ਸੀ, ਜਿਹਨੂੰ ਆਪਾਂ ਚੰਗੀ ਤਰ੍ਹਾਂ ਸੋਲਵ ਕਰ ਲਿਆ। ਜੇਕਰ ਇਹਦੇ ਵਿੱਚ ਕੋਈ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਟਾਈਪ ਕਰ ਸਕਦੇ ਹੋ। ਉਸਦੇ ਰਿਲੇਟਡ ਜੋ ਆਪਾਂ ਨੈਕਸਟ ਵੀਡੀਓ ਬਣਾਵਾਂਗੇ ਉਸ ਦੇ ਵਿੱਚ ਆਪਾਂ ਉਸਨੂੰ ਸੋਲਵ ਕਰ ਲਾਂਗੇ ਜੋ ਤੁਹਾਡੀ ਕੋਈ ਪ੍ਰੋਬਲਮ ਹੋਊਗੀ। ਜੇਕਰ ਕੋਈ ਚੀਜ਼ ਜ਼ਿਆਦਾ ਕਲੀਅਰ ਨਹੀਂ ਹੁੰਦੀ ਤੁਸੀਂ ਇੱਕ ਵਾਰ ਰਿਪੀਟ ਜ਼ਰੂਰ ਕਰਿਆ ਕਰੋ, ਕਿਉਂਕਿ ਰਿਪੀਟ ਕਰਨਾ ਹੋ ਸਕਦਾ ਕਿ ਤੁਸੀਂ ਜੋ ਚੀਜ਼ ਮਿਸ ਕੀਤੀ ਆ ਕੋਈ ਸੁਣਨ ਵਿੱਚ ਤੁਹਾਡੀ ਗਲਤੀ ਹੋ ਗਈ ਤਾਂ ਦੁਬਾਰਾ ਤੁਹਾਨੂੰ ਕਲੀਅਰ ਹੋ ਜੂਗੀ। ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।